शेरे पंजाब 600 AM ते निघा हार्दिक स्वागत है। मैं तुहाडा मेजबान हरजीत सिंगल, हरजीत सिंगल शो लैके तुहाडी सेवा च हाजर हाँ। 9:12 होए ने 10 जून का दिन है, वरा 2021 का वीरवार है, 28 जेठ, ननकशे समत 553। निघा हार्दिक स्वागत है जी। चलांगे पंजाब नुक्कड़ सिंह पत्ती नाल गलबात करांगे ते फिर छोटी जी एक सैगमेंट दे विच इंटरव्यू दे विच नरेश शुक्ला जी दसणगे नवीं चीज़ां की आईयां ने 10 मिनट लई। ते फिर अज जिंदगी दे आले दुआले गल चलणी आ, जिंदगी की है मित्रा, ते जिंदगी दे विच की कुछ सानू मिलिया है ते असीं करदे की फिरदे आ। कुछ अंकड़े पेश करांगा, फिर अपना हिसाब रखियो भी आपां कित्थे बैठे हैं ते सानू केड़ियां केड़ियां नियामतां ते झोरा कादा है। नफर शूफ असवद माफी मुश्किल, नफर अतीन असवद है दे मुश्किल। कहते बाहरों काले की नहीं गल, दिल की काले की गल है। सनखे नू कहते ने आ द मिसल हलीफ, दुद्ध रंग वधिया सगंध आवे वशूफ हा दे रेह मलहरम। कहते आ सगंध जिहड़ी आउंदी है कोई सोहनी इस्त्री लंघ रही है कोल दी। रेहा कहते ने सगंध नू रेहा, उन्हां दा बहुत कुछ अपने नाल मिलदा। टचकारी भी मारदे ने, इक लत्त ते घूमदे भी ने। जद पहला पहला मस्कट दे विच दारू ना खुली, जिहड़े उत्थे दे पीण दे शकीन सी बलोची लोक, वह बहुत माण करदे, उन्हें कहिंदे हद सिरदार नंबर वाहिद, बहुत कुछ कहिंदे उन्होंने माण करना। रात नू पी के जे उन्हूं सवेरे कहना किवें आ, वह कहना ला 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 इंतमा जैन इंते काफर। सवेरे जद उतर जानी नाल उन्हें हैंगओवर चोना, कहने तू कू काफर है, मैं मुसलमान है, एना मुसलमीन इंते काफर इंते माजेन, तू नहीं वधिया बंदा। दारू की बोतल नू करशा कहिंदे ने, बीयर दे डब्बे नू गोती कहिंदे ने, गोती फरंगी कावा दारू नू कहिंदे ने, हा दे फरंगी कहवा माजेन अतीन वाहिद करशम अल फरंगी कहवा। ਉਹਦੇ ਪਿੰਡ ਜਾਣ ਨੂੰ ਸੰਬਾਈ ਜੋੜੀ ਜੁੱਤੀਆਂ ਦੀ ਪੈਰਾਂ ਵਿੱਚ ਲਾਵਾਂ ਕਿੰਜ ਪਾਵੇ, ਉਹਦੇ ਪਿੰਡ ਜਾਣਾ ਅਸੀਂ ਨੰਗੇ ਨੰਗੇ ਪੈਰੀ, ਸਾਨੂੰ ਫੁੱਲਾਂ ਜਿਹਾ ਰੋੜਿਆਂ ਦਾ ਚਾਵੇ। ਉਹਦੇ ਪਿੰਡ ਤਾਰਿਆ ਵੇ ਦੁੱਧੀਆਂ ਪਹਾੜੀਆਂ ਦੀ, ਕੋਠਿਆਂ ਤੋਂ ਪੈਂਦੀ ਝਲਕਾਰ ਵੇ, ਉਹਦੇ ਪਿੰਡ ਤਾਰਿਆ ਫਕੀਰ ਜੇ ਭੌਂਦੇ ਰਹਿੰਦੇ ਮੋਹਰਾਂ ਵਾਲੀ ਵਗਲੀ ਦੇ ਯਾਰ ਵੇ। ਮੌਸਮਾਂ ਦੇ ਪਿੰਡੇ ਉੱਤੇ ਮਲਿਆ ਲੇਪ ਕਿਨੇ ਜੰਗਲੀ ਨਾਰਾਂ ਨੂੰ ਨਿਚੋੜ ਕੇ, ਉਹਦੇ ਪਿੰਡ ਆਉਂਦੀਆਂ ਨਰੰਗੀ ਬਦਲੋਟੀਆਂ ਵੇ ਤੁਰਦੀਆਂ ਪੱਬ ਨੂੰ ਮਰੋੜ ਕੇ, ਉਹਦੇ ਪਿੰਡ ਵਾਸ਼ਨਾਂ ਨੂੰ ਚੁੰਨੀਆਂ ਨਾ ਬੰਨ ਬੰਨ ਨੱਚਦੀਆਂ ਧੀਆਂ ਵੇ ਧਿਆਣੀਆਂ, ਉਹਦੇ ਪਿੰਡ ਤਾਰਿਆ ਵੇ ਅੱਕ ਵੀ ਗੁਲਾਬ ਲੱਗੇ ਬੂਹੀਆਂ ਜਿਵੇਂ ਰਾਤ ਦੀਆਂ ਰਾਣੀਆਂ, ਤਾਰਿਆ ਵੇ ਗੰਨਿਆਂ ਦੇ ਪੱਤਰਾਂ ਦੇ ਨਾਲ ਜਦੋਂ ਖਹਿੰਦੀਆਂ ਹਵਾਵਾਂ ਸ਼ਾਮ ਰੰਗੀਆਂ, ਉਦੋਂ ਸਾਡਾ ਚਿੱਤ ਕਰੇ ਉਹਦੇ ਪਿੰਡ ਮੁੱਕਣੇ ਨੂੰ, ਐਸੀਆਂ ਵੇ ਮੌਤਾਂ ਲੱਖ ਚੰਗੀਆਂ। ਹੁਣ ਨੀਂਦ ਵੀ ਇਸ ਸਾਡੜੀ ਦੇ ਨੈਣਾਂ ਵਿੱਚ ਤਾਰਿਆ, ਤੂੰ ਪਾ ਜਾ ਇੱਕ ਸੁਪਨ ਸਲਾਈ ਵੇ, ਲਾਚੀਆਂ ਦੀ ਮਹਿਕ ਜਿਹਦੇ ਨੇਤਰਾਂ 'ਚ ਉੱਡਦੀ ਹੈ ਹਾੜਾ ਹਾੜਾ, ਉਹਦੇ ਪਿੰਡ ਲੈ ਕੇ ਜਾਈ ਵੇ, ਹਾੜਾ ਉਹਦੇ ਪਿੰਡ ਲੈ ਕੇ ਜਾਈ ਵੇ। ਹਰਮਨਜੀਤ ਲਿਖਦਾ ਚੇਪਦਾ ਹੀ ਹੈ ਕਿਰਨ ਸਿੰਘ ਪੱਤੀ ਦੀ ਸੈਗਮੈਂਟ ਦੇਸ਼ ਪੰਜਾਬ ਦੇ ਝਰੁੱਖ 'ਚੋਂ ਤੁਹਾਡੇ ਸਨਮੁਖ। ਹੋਵੋ ਸੂਤ ਬੈਠ ਕੇ ਫਿਰ ਚਾੜਾਂ ਗੱਡੇ 'ਤੇ। ਨਵਕਿਰਨ ਸਿੰਘ ਜੀ ਸਵਾਗਤ, ਸਤਿ ਸ਼੍ਰੀ ਅਕਾਲ। ਸ਼ੁਕਰੀਆ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸ਼ੇਰੇ ਪੰਜਾਬ ਰੇਡੀਓ ਦੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ। ਧੰਨਵਾਦ ਜੀ। ਕਰੋਨਾ ਕੀ ਕਹਿੰਦਾ ਪੰਜਾਬ 'ਚ? ਗਿੱਲ ਸਾਹਿਬ, ਕਰੋਨਾ ਦੇ ਆਪਣੇ ਪੰਜਾਬ ਦੇ ਵਿੱਚ ਤਾਂ ਪਿਛਲੇ 24 ਘੰਟਿਆਂ ਦੌਰਾਨ 1,333 ਨਵੇਂ ਕੇਸ ਸਾਹਮਣੇ ਆਏ ਨੇ, 71 ਮੌਤਾਂ ਪੰਜਾਬ 'ਚ ਹੋਈਆਂ ਨੇ। ਪਰ ਭਾਰਤ ਦਾ ਜਿਹੜਾ ਅੰਕੜੇ ਜਾਰੀ ਕੀਤੇ ਗਏ ਨੇ 24 ਘੰਟਿਆਂ ਦੇ, ਉਹਦੇ 'ਚ ਇਹ ਆਇਆ ਕਿ ਰਿਕਾਰਡ ਤੋੜ ਮੌਤਾਂ ਨੇ ਜਿਹੜੀਆਂ ਉਹ ਹੋਈਆਂ ਨੇ ਪਿਛਲੇ 24 ਘੰਟਿਆਂ ਦੌਰਾਨ, 6,148 ਮੌਤਾਂ ਹੋਈਆਂ। ਇਹਦੇ 'ਚੋਂ ਇਕੱਲੇ ਬਿਹਾਰ ਨੇ ਅੰਕੜਾ ਤਾਂ ਚੱਕ ਦਿੱਤਾ, ਇਕੱਲੇ ਬਿਹਾਰ ਦੇ ਵਿੱਚ 4,000 ਤੋਂ ਥੋੜੀਆਂ ਘੱਟ ਮੌਤਾਂ ਹੋਈਆਂ ਨੇ। ਤੇ ਜਿਹਦਾ ਮਤਲਬ ਇਹ ਆ ਕਿ ਪੂਰੇ ਭਾਰਤ ਦੇ ਵਿੱਚ ਉਹਨੀਆਂ ਮੌਤਾਂ ਨਹੀਂ ਹੋਈਆਂ ਜਿੰਨੀਆਂ ਇਕੱਲੇ ਬਿਹਾਰ 'ਚ ਪਿਛਲੇ 24 ਘੰਟਿਆਂ ਦੌਰਾਨ ਹੋ ਗਈਆਂ। ਤੋ ਇਹ ਕਾਫੀ ਮੰਦਭਾਗੀ ਖ਼ਬਰ ਹੈ। ਔਰ ਕੇਸਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਕੇਸਾਂ ਦੀ ਗਿਣਤੀ ਤਾਂ ਭਾਰਤ ਦੇ ਵਿੱਚ 1,00,000 ਤੋਂ ਘੱਟ ਆਈ ਹੈ, 94,052 ਮਾਮਲੇ ਨੇ ਜਿਹੜੇ ਨਵੇਂ ਉਹ ਭਾਰਤ ਦੇ ਵਿੱਚ ਕੋਰੋਨਾ ਕੇਸਾਂ ਦੇ ਸਾਹਮਣੇ ਆਏ ਨੇ ਜੀ ਗਿੱਲ ਸਾਹਿਬ। ਅੱਛਾ, ਪ੍ਰਗਟ ਸਿੰਘ ਹੋਣਾ ਨਾਲ ਮੈਂ ਸੈਗਮੈਂਟ ਸ਼ੁਰੂ ਕੀਤੀ ਆ, ਮੰਗਲਵਾਰ ਨੂੰ ਉਹਨਾਂ ਨੇ ਫੇਰ ਆਉਣਾ ਮੇਰੇ ਨਾਲ ਅੱਜ ਦਾ ਪੰਜਾਬ
तीन चार घट्टो घट लड़ीवार गलबात उन्होंने की फिर होर करनिया ने पाँच चार महीने कि पंजाब चलिया किधर न प्रगट सिंह उन्होंने की कहा जोड़ा रौला बहुत पिया हो जी जी गिल साहब अच बहुत ज्यादा रौला पै गया क्योंकि लोगों लगता सी या कांग्रेस पार्टी की लीडरशिप न लगता सी कि तीन मैंबरी कमेटी बिठाती दिल्ली च सारे विधायकों कहता एमपियां कहता मंत्रियों कहता भी बारी बारी आके हो जाओ पेश कांग्रेस की कचहरी के सारे जाया है हाजरी लवाया है उस बाद लगता सी भी शायद हम मसला हल है किसी उप मुख्यमंत्री ला देंगे दो कार्यकारी प्रधान ला देंगे ये भी कह देंगे भी अगली बार पर जी 2022 इलेक्शन होनी कोई मुख्यमंत्री का चेहरा ना बना वो अगे जाके देख लेंगे भी शायद मसला हल हो जू पर मसला हल हों दीदा नहीं तो हम लगता हम तो सोनिया गांधी के बस की गल नहीं रही छेती कित मसला हल करना क्योंकि प्रगट सिंह ने अब फिर मामला खोलता दरअसल होया कि बहुत सारे सूत्र दस रहे हैं कि कैप्टन अमरिंदर सिंह सब तो लास्ट से जाके जो तीन मैंबरी कमेटी मूहे हाजिर होया तो वह बहुत सारे विधायकों दिया या जेड़े उसके विरोधी खेमे दे ने जिवें आम ही चलता हुंदा भी आपदे दियां कछ च विरोधी दे दियां साथ च उन्हां दियां डोंगियर बना के लै गया फाइलां बना के लै गया वी तां जी कट ने चक्क से तीन मैंबरी कमेटी नूं इह दस्सता हुण क्या किहदे बारे आ प्रगट सिंह ने घेर लिया प्रगट सिंह ने कहा उह कहिंदा अज प्रैस कॉन्फ्रेंस कीती है चंडीगढ़ दे विच प्रगट सिंह ने उह कहिंदा मैं कैप्टन अमरिंदर सिंह दी बड़ी इज्जत करदा सी क्योंकि उन्हां दी प्रशासनिक समर्था सब तों चंगी सी पर हुण मैनूं कई चीजा से शक होंदा कि इन्हां दी प्रशासनिक समर्था है भी या नहीं प्रगट सिंह ने कहा कहिंदा मैनूं गल दी समझ नहीं आउंदी भी इन्हां सभनां विचाले जिहड़ियां चोणवीआं खबरां आप करके डोजियर बारे लग रहीआं ने जे सब सच्चीआं ने ते तुहाडे बयान ने तां आउण वाले समें च इहदे नतीजे बड़े माड़े होणगे उहने इत्थों तक कहा गिल साहब उह कहिंदा इक बन्ने दा तुसीं आए जी अमराज सिंह उबरानगल नूं सस्पेंड कीता दूजे पासे तुसीं कह रहे हो चुप चपीते वी इहनां ते अगे कोई केस नहीं चलांगे कोई गल नहीं प्रगट सिंह ने कहा वह कहना मंत्रियों को डराने लिए उन्होंने पीए के उत्ते जाके केस दर्ज कर देने पर कप्तान साहब वो तुहाडे आपदे पीए सैवन स्टार रिजॉर्ट होटल खरीद रहे हैं और उन्होंने अज तक कोई केस क्यों नहीं पाया वो कैप्टन अमरिंदर चौं पासों आपदे ही मुख्यमंत्री प्रगट सिंह ने घेर लिया दूजे बन्ने कैप्टन अमरिंदर सिंह की प्रतिक्रिया के उत्ते सामने आई है कैप्टन अमरिंदर सिंह आप तक खुल के बोले नहीं उन्होंने मीडिया एडवाइजर ने रवीन ठुकराल ने कैप्टन अमरिंदर सिंह का बयान जिहड़ा वो ट्वीट किया उन्होंने कहा कि कैप्टन अमरिंदर सिंह ने खंडन किया है साहब का और कप्तान साहब कहते हैं कि आपके राजनीतिक कैरियर के कदे कुछ अजिहा नहीं किया भरोसा से पारदर्शिता ही उन्हों का मंत्र आ तो यह जिहड़ा प्रगट सिंह ने हुण मामला खोलिया गल साहब यह रोकने वाला नहीं वैसे भी कांग्रेस पार्टी के बड़ा गंभीर मामला चल रहा गा कल बहुत बड़ा आगू कांग्रेस का जतिन प्रसाद 47 साल का राहुल गांधी का सब तो नेड़ला दो बार केंद्र च मंत्री रहा वो कांग्रेस में छड़ के भाजपा चलिया गया उसका पिता भी कांग्रेस का बड़ा लीडर रहा जतेंद्र प्रसाद और आज कांग्रेस के एक होर बड़े लीडर वीरप्पा मोइली ने कहा वो कहिंदा कांग्रेस में बड़ी सर्जरी की लोड़ है सिर्फ विरासत से निर्भर नहीं रहना चाहिए तो बड़ी वड्डी बगावत आ जिहड़ी वह जलंधर तो अमृतसर साहब तो लैके दिल्ली के गलियारियां तक दिस रही है कांग्रेस पार्टी के गांधी परिवार की जिहड़ी लीडरशिप है उन्होंने चैलेंज होया नजर आ रहा है और जिहड़े उन्होंने तीन बड़ा बिठाए दिए कि यह शायद मसला हल कर देंगे हुण लगता मसला उदों भी गांह निकलता नजर आ रहा है जी गिल साहब एक निर्मल सिद्धू की वीडियो ने रात पैण वेले मैं वेख ली उन्हें बड़ा मैनू तंग किया फरीदकोट जौड़ियां नहरां दे कोल खड़ा वह कहिंदा पानी मुक गया पिंडां च फरीदकोट नहरां दे कंढे तो पंपां तो भर भर के पिछे ट्रालियां जोड़ियां मूहरे मोटरसाइकिल ने वो पानी लोगों पिंडां च वड़दे फिरदे जे इउं पानी मुकण लग्या फिर तो नवकिरण जी साल ही ने कुछ पंज चार ही ने मैनू लगता आपां तां उजड़ जांगे उत्थों जी जी गिल साहब अज पंजाब दे विच झोना लगना शुरू हो गया अज 10 जून का दिन है और 10 जून पंजाब दे विच ओ डेट हुंदी है जिहड़े डेट नूं झोना लगता गा तो बिजली का काफी माड़ा हाल है पानी लगातार थले जा रहा है एक एक पाइप हर साल जिहड़ा 10 फुट का वह हर साल पानी थले उतर जाता है और नवा पाइप पाउणा पैंदा मोटर पहलां 10 दियां फिर उस तो बाद 20 दियां हुण 30 दियां मोटर ने जिहड़ियां वो आम तौर दे उत्ते चल रही ने तो यह जिहड़ा वरतारा चल रहा है यह वरतारा असल दे विच कणक झोने दे फसली चक्कर दा असीं गोदाम तां भरते 70% तक अनाज भंडार भारत दे
अनाज गोदामों के जमा करता, पर साड़ी धरती असी बंजर बना ली, पानी धरती हेठों मुख रहा है। और ये बारे जे ना सोचा गया, ना अच कोई हल कढ़िया, तो बाकी गल साहब रेगिस्तान बनो नहीं रह सकना साडा पंजाब। और पंजाब की जी हालत काफी माड़ी है, और वाकई जिहड़ियां तुसीं तस्वीरां वीडियो देख रहे हो पंजाब बारे, वो चिंताजनक ने, और आने वाले समय के नतीजे भयानक होंगे। जी गल साहब, अच्छा बंगाल की जड़ी नुसरत जहां जी ने उन्हों की कहानी की चल पी, हरेक दूजा तीजा बंदा उन्हों की गल करी जाता। जी जी गिल साहब, यह मसला बड़ा चर्चा का विषय बनया हुआ। दरअसल यह बंगाली फिल्मों की बहुत वड्डी अदाकारा नुसरत जहां 2019 दी जदों लोकसभा चोणां आईआं सी, ममता बैनर्जी ने बहुत सारिया फिल्मी हस्तियों नूं टिकटां दित्तियां सी, उन्हां च इह इक सी जी। और तृणमूल कांग्रेस ने इहनूं सीट तों जिहड़ी वरीश हाट सीट है उत्थों चोण लड़ाई है, जित गई। जितण तों बाद अजे गिल साहब सहुं चुक समागम होना ही सी, एक महीने दे विच विच ही ने बहुत वड्डा बिजनेसमैन आ कलकत्ते दा निखिल जैन उहदे नाल विआह करा लिया। उदू बाद इन्हां दे विआह दी कहानी काफी चर्चा दा विशा बनदी रही, और इहदे बयान इहदीआं वीडियोज़ बहुत चर्चा दा विशा बनिया। विआह तों बाद एक पार्टी भी कीती, उहदे च ममता बैनर्जी नूं भी बुलाया, होर भी बड़ियां हस्तियां सीगियां। लेकिन हुण गल साहब मसला इह चल रिहा हैगा कि इहदा आपदे पति दे नाल काफी मतभेद चल रहे ने, इह वी दोष लाए ने मेरा पति मेरे अकाउंट दे विच्चों पैसे कढवा रिहा है, और धक्काशाही है जिहड़ी पैसे दे देण लैण दे विच्चों कर रिहा है। और इहदा पति भी कहिंदा वी नवंबर तों लास्ट ईयर तो मेरा ये ना कोई रिलेशन नहीं है, पर हम पता लगे कि प्रेगनेंट है। और सलीमान खलील ने फेसबुक पोस्ट पाइया ने, और मसला भारत के काफी चर्चा का विषय बनया, क्योंकि एक लीडर है, मैंबर पार्लीमेंट है, जे तो ना सियासत के होंगी तो शायद वो निजी जिंदगी सी, जो भी वो निजी जिंदगी के चलता वो चली जाता। लेकिन हुण क्योंकि वो जिंदगी सियासत के लोगों की नेता है, लोगों की प्रतिनिधि है, इस करके हम काफी चर्चा जी चल रही है। यह भी चर्चा चल रही है कि इस वक्त भारतीय जनता पार्टी के लीडर ने यशदास गुप्ता काफी नजदीकियां ने, उंज उन्हें हम क्या गा, वो कहें भी मेरा कोई ब्याह नहीं, लिविंग रिलेशनशिप रेंदे थे। लेकिन जिस तरह की पार्टी की गई, या ईवन जी लोग सभा की वैबसाइट है, वो वैबसाइट के उत्ते भी गिल साहब उन्हें लिखा हुआ कि जिहड़ा विआह का स्टेटस है वो मैरिड है, और उहदे ते पति का नाम भी लिखा हुआ। तो यह काफी चर्चा का विषय बनया हुआ। फिल्मी अभिनेत्रियां पिछले समय तो जो भी सियासत के फिल्मी अदाकार आए वो लगातार चर्चा बनते ही रहे। अच्छा जी, फिरोजपुर मोटरसाइकिल एक परिवार ने जिहड़ा नहर च सुटिया, उहदा कारण की है जी? रास्ता नहर च खुदकशी कीती जी। जी गल साहब, बड़ी मंदभागी घटना वापरी है। फिरोजपुर जीरा रोड के उत्ते जिहड़ी राजस्थान नहर पैंदी है, उहदे च अज पिंड शाह वाला पैंदा फिरोजपुर का, उत्थे एक बेअंत सिंह 35 सालों का नौजवान आ, उह स्कूल चलाउंदा सी आपदा, उहदी पत्नी उस स्कूल दे विच प्रिंसीपल सी, निजी स्कूल सी। पता नहीं की घटनाक्रम वापरिया कि अज पहला गुरुद्वारा साहब गए, उत्थों फिर सीधा नहर पा लिया मोटरसाइकिल, और उत्थों नहर दे विच मोटरसाइकिल आ जिहड़ा खुदकुशी करन दे मंतव नाल चढ़ता। वो व्यक्ति ते उहदा बच्चा 8 साल का दोने डुब के मर गए, और उहदी पत्नी ते 7 महीनियां दी बच्ची नूं जिहड़ा उत्थे नेड़े लोग सीगे उहनां ने नाल दी नाल छारां मारियां बचा लिया गया। अजिही ही एक घटना जिहड़ी छत्तीसगढ़ दे विच वापरी है, उत्थे छत्तीसगढ़ दे विच पिंड पैंदा बेमचा, उत्थे एक पत्नी ने आपदे पति दे नाल लड़ के 5 धीआं समेत रेल गड्डी हेठां से छाल मारती। 45 सालां दी औरत गिल साहब, और उहदियां बच्चियां 5, 18 साल दी, 16 साल, 14, 12 साल, 10 साल दीआं 5 बच्चियां समेत उहने खुदकुशी कर ली। तो लगातार अजिहीआं मंदभागीआं घटनावां ने जिहड़ीआं वो वापर रहीआं ने। जी अच्छा जी, जिहड़ा केंद्र शासित प्रदेश है लक्षद्वीप, ਉੱਥੇ ਕੀ ਤੁਸੀਂ ਪਿਛਲੇ ਦਿਨੀ ਇੱਕ ਖਬਰ ਦਿੱਤੀ ਸੀ, ਹੁਣ ਕੀ ਹੋ ਰਿਹਾ ਜੀ ਉੱਥੇ? ਜੀ ਜੀ ਗੱਲ ਸਾਹਿਬ, ਆਪਾਂ ਪਿਛਲੇ ਦਿਨੀ ਕਵਰ ਕੀਤਾ ਸੀ, ਉਂਝ ਤਾਂ ਬਹੁਤ ਘੱਟ ਮੀਡੀਆ ਦੀ ਸੁਰਖੀ ਬਣਦਾ ਹੈ ਕਿ ਭਾਰਤ ਦਾ ਸਭ ਤੋਂ ਛੋਟਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਯੂਟੀ ਹੈ ਲਕਸ਼ਦੀਪ। ਲਕਸ਼ਦੀਪ ਬੜਾ ਹੀ ਸ਼ਾਂਤ, ਬੜਾ ਹੀ ਵਧੀਆ ਇਲਾਕਾ ਗਾ, ਔਰ ਉੱਥੋਂ ਦੇ ਲੋਕ ਨੇ ਜਿਹੜੀ, ਕਿਉਂਕਿ ਉੱਥੋਂ ਦੀ ਜਿਹੜੀ ਮੋਸਟਲੀ ਪਾਪੂਲੇਸ਼ਨ ਆ ਗਿੱਲ ਸਾਹਿਬ, ਉੱਥੋਂ ਦੀ 65,000 ਕੁ ਆਬਾਦੀ ਆ, और 96% जे 96% वो मुसलमान आबादी आ, और 94.8% ने जे जनजाति संबंधित ने, और ज्यादातर मछेरे ने रहने वाले लोग, और सादगी दे विच रहना पसंद करते हैं। पिछले समय के जिवें भाजपा की 3 मैंबरी टीम उसके बिठा बनी थी, जो गुजरात के
नरेंद्र मोदी मुख्य मंत्री सी, अमित शाह गृह मंत्री सी, उदों अमित शाह नूं अस्तीफा देना पिया। उस तों बाद जिहड़ा व्यक्ति गृह मंत्री बनाया सी अमित शाह तों, उह सीगा प्रफुल्ल हुड्डा पटेल, प्रफुल्ल के पटेल दे नाल नाल वी मशहूर है। और ये तीन मैंबरी जोड़ी बहुत चर्चा का विषय बनी। उदों बाद नरेंद्र मोदी ते अमित शाह केंद्र दी सियासत दे विच आ गए, ते फिर इन्हां ने ये प्रफुल्ल के पटेल नूं जिहड़ा लक्षद्वीप का प्रशासनिक लाता, मुखी लाता, उत्थे सारियां ताकतां उत्थे दा जिहड़ा प्रशासनिक लाउंदे ने उहदे हत्थ हुंदियां ने। ਇਹ ਪਹਿਲੀ ਵਾਰ ਆ ਕੇ ਸਿਆਸਤਦਾਨ ਨੂੰ ਉੱਥੇ ਪ੍ਰਸ਼ਾਦ ਨਿਕਲਾਇਆ। ਤੋਂ ਪਹਿਲਾਂ ਸੀਨੀਅਰ ਆਈਏਐਸ ਅਫਸਰ ਨੇ ਜਿਹੜੇ ਉਹ ਲੱਗਦੇ ਰਹੇ ਨੇ, ਔਰ ਇਹਨੇ ਜਾਣਸਾ ਗਿੱਲ ਸਾਹਿਬ ਉੱਥੇ ਆਪਦੇ ਹੁਕਮ ਚਲਾਉਣੇ ਸ਼ੁਰੂ ਕਰਤੇ। ਹੁਣ ਹੜਤਾਲ ਹੋਈ ਆ ਉੱਥੇ ਬਹੁਤ ਵੱਡੀ, ਉੱਥੇ ਬਿਲਕੁਲ ਸਾਰਾ ਜਨਜੀਵਨ ਠੱਪ ਹੋ ਗਿਆ। ਔਰ ਜਿਹੜੀ ਹੜਤਾਲ ਹੋਈ ਹੈ ਉਹ ਹੜਤਾਲ ਇੰਨੀ ਫੁੱਲ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਇੱਕ ਬਹੁਤ ਵੱਡੀ ਬਗਾਵਤ ਖੜੀ ਹੋਈ, ਔਰ ਉਹ 'ਚ ਬੀਜੇਪੀ ਦੇ ਆਗੂ ਵੀ ਅੱਜ ਸ਼ਾਮਿਲ ਹੋਏ ਨੇ। ਲਕਸ਼ਦੀਪ ਬਚਾਓ ਫੋਰਮ ਬਣਿਆ ਔਰ ਸਥਾਨਕ ਲੋਕਾਂ ਨੇ ਆਪਦੀਆਂ ਜ਼ਮੀਨਾਂ ਹੜੱਪਣ, ਜੀਵਨ ਜਾਂਚ ਨੂੰ ਤਬਾਹ ਕਰਨ, ਖਾਣ ਪੀਣ ਤੋਂ ਲੈ ਕੇ ਜ਼ਿੰਦਗੀ ਦੇ ਹਰ ਖੇਤਰ 'ਚ ਸਰਕਾਰੀ ਦਖਲ ਜਿਹੜਾ ਵੱਧ ਰਿਹਾ ਉਹਦੇ ਖਿਲਾਫ ਇਹ ਬਗਾਵਤ ਕੀਤੀ। ਔਰ ਸਥਾਨਕ ਲੋਕਾਂ ਦਾ ਉੱਥੋਂ ਦੇ ਪ੍ਰਸ਼ਾਸਨ ਤੋਂ ਭਰੋਸਾ ਉੱਠ ਚੁੱਕਿਆ, ਇਸ ਕਰਕੇ ਉਹ ਮੰਗ ਕਰ ਰਹੇ ਨੇ ਹੁਣ ਕਿ ਇਹਨੂੰ ਉੱਥੋਂ ਚੱਲਦਾ ਕਰੋ। ਉਸ ਪ੍ਰਸ਼ਾਸਕ ਨੇ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਵਿਕਾਸ ਦੇ ਨਾਂ ਦੇ ਉੱਤੇ ਜ਼ਬਰੀ ਜ਼ਮੀਨਾਂ ਗ੍ਰਹਿਣ ਕਰਨ ਦੇ ਲਈ ਕਾਨੂੰਨ ਬਣਾਤਾ, ਸਥਾਨਕ ਡੇਅਰੀਆਂ ਖਤਮ ਕਰਨ ਦੇ ਲਈ ਕਾਨੂੰਨ ਬਣਾਤਾ, ਉਹਨੂੰ ਵੀ ਜਿਹੜਾ ਪਰਮਿਟਾਈਜੇਸ਼ਨ ਕਰਤਾ, ਔਰ ਚੋਰੀਆਂ ਜਾਂ ਅਪਰਾਧ ਰੋਕਣ ਦੇ ਲਈ ਹਿਰਾਸਤੀ ਸਮਾਂ ਵਧਾ ਕਾਨੂੰਨ ਸਖ਼ਤ ਕਰਤੇ, ਜਿਹਨੂੰ ਮਰਜ਼ੀ ਚੱਕੇ ਕੋਲ ਹਿਰਾਸਤ 'ਚ ਲੈ ਸਕਦੀ ਆ। ਔਰ ਇਹ ਕਹਿਤਾ ਗਿੱਲ ਸਾਹਿਬ ਕਿ ਜਿਹਦੇ ਦੋ ਤੋਂ ਵੱਧ ਬੱਚੇ ਨੇ ਉਹ ਪੰਚਾਇਤੀ ਚੋਣ ਵੀ ਨਹੀਂ ਲੜ ਸਕਦਾ, ਔਰ ਇੱਦਾਂ ਦੇ ਮਤਲਬ ਜਿਹੜੀਆਂ ਉਹਨੇ ਤਜਵੀਜ਼ਾਂ ਉੱਥੇ ਬਣਾਈਆਂ। ਇਸ ਤੋਂ ਇਲਾਵਾ ਉੱਥੇ ਸ਼ਰਾਬ ਨਹੀਂ ਪੀਂਦੇ ਸੀ ਲੋਕ, ਔਰ ਰੈਸਟੋਰੈਂਟਾਂ 'ਚ ਸ਼ਰਾਬ ਦੀ ਮਨਾਹੀ ਸੀ, ਪਰ ਹੁਣ ਉਹਨਾਂ ਨੇ ਤਜਵੀਜ਼ ਦਿੱਤੀ ਵੀ ਖੁੱਲ੍ਹਾ ਸ਼ਰਾਬ ਪੀਣ ਦੀ, ਔਰ ਹੋਟਲ ਉੱਥੇ ਅਜਿਹੇ ਬਣਾਏ ਜਾ ਰਹੇ ਨੇ। ਔਰ ਉੱਥੇ ਦੇ ਜਿਹੜੇ ਮਤਲਬ ਇਹ ਸਾਰਾ ਮਸਲਾ ਗਾ, ਉਸ ਮਸਲੇ ਦੇ ਖਿਲਾਫ ਲਕਸ਼ਦੀਪ ਦੇ ਲੋਕ ਨੇ ਜਿਹੜੇ ਉਹ ਬਗਾਵਤ ਦੇ ਉੱਤੇ ਉਤਰਿਆ। ਅੱਜ ਉੱਥੇ CPI ਦੇ ਰਾਜ ਸਭਾ ਮੈਂਬਰ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਜਾਣ ਨਹੀਂ ਦਿੱਤਾ, ਜਿਸ ਕਰਕੇ ਉਹਨਾਂ ਨੇ ਵੀ ਰਾਜ ਸਭਾ ਦੇ ਵਿੱਚ ਇੱਕ ਚਿੱਠੀ ਆ ਜਿਹੜੀ ਉਹ ਲਿਖੀ ਆ। ਜੀ ਗੱਲ ਸਾਹਿਬ ਧੰਨਵਾਦ ਜੀ। ਤੇ ਅਖੀਰ ਦੇ ਵਿੱਚ 30 ਸੈਕਿੰਡ 'ਚ ਦੱਸਿਓ ਵੀ ਗੰਨਾ ਜਿਹੜੇ ਗੰਨਾ ਬੀਜਦੇ ਨੇ ਜੱਟ, ਅਤੇ ਉਹਨਾਂ ਨੂੰ ਹਲੇ ਪਿਛਲੇ ਸਾਲਾਂ ਦੇ ਪੈਸੇ ਨਹੀਂ ਮਿਲੇ, ਧੂਰੀ ਮਿਲ ਦੇ ਬਾਹਰ ਧਰਨਾ ਲਾ ਦਿੱਤਾ ਜੀ। ਜੀ ਜੀ ਗੱਲ ਸਾਹਿਬ, ਦੇਖੋ ਇਹ ਵੀ ਬੜਾ ਗੰਭੀਰ ਮਸਲਾ ਹੈਗਾ ਵੀ ਇੱਕ ਬੰਨੇ ਤਾਂ ਕਹਿੰਦੇ ਨੇ ਵੀ ਕਣਕ ਝੋਨੇ ਤੋਂ ਬਾਹਰ ਆਉਣ ਕਿਸਾਨ, ਦੂਜੇ ਬੰਨੇ ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦੇ ਭਾਅ ਨੀ ਦਿੱਤੇ ਜਾਂਦੇ ਕਣਕ ਝੋਨੇ ਤੋਂ ਬਿਨਾਂ। ਹੁਣ ਗੰਨਾ ਬਹੁਤ ਲੋਕ ਬੀਜਣ ਲੱਗੇ ਸੀਗੇ, ਝੋਨਾ ਤਾਂ ਅਸੀਂ ਸਰ ਬੀਜਦੇ ਹਾਂ ਖਾਂਦੇ, ਪਰ ਗੰਨਾ ਬੀਜਦੇ ਹਾਂ ਗੁੜ ਤੇ ਖੰਡ ਤਾਂ ਪੰਜਾਬ ਦੇ ਵਿੱਚ ਕਾਫੀ ਲਾਗਤ ਹੁੰਦੀ ਆ, ਤੇ ਉਹਦਾ ਬਕਾਇਆ ਨੀ ਦਿੱਤਾ ਜਾਂਦਾ ਕਿਸਾਨਾਂ ਨੂੰ। ਹੁਣ 6.5 ਕਰੋੜ ਦੇ ਲਗਭਗ ਧੂਰੀ ਜਿਹੜੀ ਗੰਨਾ ਮਿਲ ਆ ਉਹਦੇ ਵੱਲ ਕਿਸਾਨਾਂ ਦਾ ਬਕਾਇਆ ਖੜਾ, ਉਹ ਦਿੱਤਾ ਨੀ ਗਿਆ। ਤਾਂ ਗੰਨਾ ਸੰਘਰਸ਼ ਕਮੇਟੀ ਬਣਾਈ ਕਿਸਾਨਾਂ ਨੇ, ਔਰ ਗੰਨਾ ਸੰਘਰਸ਼ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਹਰਜੀਤ ਸਿੰਘ ਬੁਗਰਾ, ਇੱਕ ਸ਼ੂਗਰ ਕੇਨ ਸੁਸਾਇਟੀ ਦੇ ਸਾਬਕਾ ਚੇਅਰਮੈਨ ਨੇ ਅਵਤਾਰ ਸਿੰਘ ਤਾਰੀ ਭੁੱਲ ਰਹੇੜੀ, ਤੇ ਮਰਨ ਵਰਤ ਦੇ ਉੱਤੇ ਬੈਠੇ ਨੇ ਗਿੱਲ ਸਾਹਿਬ। 4 ਦਿਨ ਹੋ ਗਏ ਮਰਨ ਵਰਤ ਦੇ ਉੱਤੇ ਬੈਠਿਆਂ ਨੂੰ, ਔਰ ਕਿਸਾਨਾਂ ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਕਿਸਾਨ ਕਹਿੰਦੇ ਵੀ ਸਾਨੂੰ ਜਿਹੜੇ ਪੈਸੇ ਦਿੱਤੇ ਜਾਣ ਫਿਰ ਅਸੀਂ ਮਰਨ ਵਰਤ ਤੋੜਾਂਗੇ। ਜੀ ਗਿੱਲ ਸਾਹਿਬ ਧੰਨਵਾਦ ਜੀ, ਸ਼ੁਭ ਸ਼ਾਮਾਂ, ਕੱਲ੍ਹ ਸਵੇਰੇ ਫਿਰ ਗੱਲਬਾਤ ਹੋਏਗੀ। ਸ਼ੁਕਰੀਆ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਧੰਨਵਾਦ। ਸਟਾਰ ਨਵਕਿਰਨ ਸਿੰਘ ਪੱਤੀ ਦੇਸ਼ ਪੰਜਾਬ ਦੇ ਝਰੋਖੇ 'ਚੋਂ ਗੱਲਬਾਤ ਕਰ ਰਹੇ ਸੀ। ਮੈਂ ਕਿਹਾ ਮਹਿਬੂਬ ਸ਼ਾਇਰ ਦੀਆਂ ਗੱਲਾਂ ਸੁਣਾ ਦੇਵਾਂ ਤੁਹਾਨੂੰ। ਪੈਸਿਆਂ ਵਾਲੇ ਪਾਸੇ ਵੱਧ ਹੋਵੇ ਘੱਟ ਇਹ ਗੱਲ ਨਹੀਂ ਹੈ, ਪਰ ਦੇਬੀ ਦੀਆਂ ਲਿਖਤਾਂ ਨੇ ਬਹੁਤਿਆਂ ਨੂੰ ਸਟਾਰ ਬਣਾਇਆ, ਅਤੇ ਦੇਬੀ ਦੀਆਂ ਲਿਖਤਾਂ ਦੇ ਬਰਾਬਰ ਖੜ੍ਹਨਾ ਬਹੁਤ ਔਖਾ ਹੈ। ਦੇਬੀ ਮਖਸੂਸਪੁਰੀ, ਦੇਬੀ ਮਖਸੂਸਪੁਰੀ ਹੋਈ ਹੈ। ਹੁਣ ਗੱਲਬਾਤ, ਜੈ ਖੰਗੂੜਾ ਕਹਿੰਦਾ ਹੈ ਵੀ ਸ਼ੇਰੇ ਪੰਜਾਬ ਰੇਡੀਓ ਨੂੰ ਅਰਬੀ 'ਚ ਕੀ ਕਹਿੰਦੇ ਨੇ? ਰੇਡੀਓ ਨੂੰ ਕਹਿੰਦੇ ਨੇ ਮਿਧਿਆਏ, ਸ਼ੇਰ ਨੂੰ ਕਹਿੰਦੇ ਨੇ ਅਸਾਦ, ਪੰਜਾਬ ਨੂੰ ਪੰਜਾਬ ਕਹਿੰਦੇ ਸੀ ਉੱਥੇ, ਪੰਜਾਬੀ ਪੰਜਾਬ, ਮਿਧਿਆਏ ਅਸਾਦ ਏ ਪੰਜਾਬ, ਖਮਸਤਾਸ਼ਰ ਖਮਸੀਨ ਏ ਐਮ ਜਿਹੜਾ ਹੈ ਅਸਾਦ ਕਹਿੰਦੇ ਨੇ ਬਬਰ ਸ਼ੇਰ ਨੂੰ। ਮੇਰੇ ਨਾਲ ਹੁਣ ਸਦਾ ਬਹਾਰ ਰੂਹ ਅਤੇ ਖੁਸ਼ ਰਹਿਣ ਵਾਲੇ ਸਦਾ ਨਰੇਸ਼ ਸ਼ੁਕਲਾ ਜੀ ਨੇ। ਨਰੇਸ਼ ਸ਼ੁਕਲਾ ਜੀ ਨਾਲ ਗੱਲਬਾਤ ਅੱਜ ਆਪਾਂ ਕਰਾਂਗੇ ਕਿ ਨਵਾਂ ਜਿਹੜਾ ਕਿਹੜਾ ਕੀ ਕੁਛ ਜਿਹੜਾ ਉਹ ਮਦਰ ਇੰਡੀਆ ਤਾਂ ਆਇਆ। ਸ਼ੁਕਲਾ ਜੀ ਸਵਾਗਤ, ਸਤਿ ਸ੍ਰੀ ਅਕਾਲ। ਹਾਂਜੀ ਭਾਜੀ, ਤੁਹਾਨੂੰ ਤੇ ਪ੍ਰੋਗਰਾਮ ਸੁਣਨ ਵਾਲੇ ਸਾਰੇ ਭੈਣ ਭਰਾ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਤੁਹਾਡੇ? ਬਿਲਕੁਲ ਹਾਲ ਚਾਲ ਬਹੁਤ ਵਧੀਆ ਹੈਗੇ ਜੀ। ਹੁਣ ਕਰੋਨਾ ਥੋੜਾ ਜਿਹਾ ਹੁਣ ਘਟੀ ਜਾਂਦਾ ਹੈਗਾ, ਉਦਾਂ ਉਦਾਂ ਫਿਰ ਲੋਕੀ ਹੁਣ ਬੈਕ ਟੂ ਨਾਰਮਲ ਲਾਈਫ। ਆਈ ਹੋਪ ਜਲਦੀ ਵੈਕਸੀਨ ਸਾਰਿਆਂ ਦੀ ਲੱਗ ਜਾਊਗੀ ਤੇ ਬੈਕ ਟੂ ਸਾਰਾ ਨਾਰਮਲ ਹੋ ਜਾਊਗਾ। ਫਿਰ ਉਹੀ ਵਿਆਹ ਸ਼ਾਦੀਆਂ ਮੇਲੇ ਹੇਲੇ ਆਪਣੇ ਲੱਗਣੇ ਸ਼ੁਰੂ ਹੋ ਜਾਣਗੇ ਜੀ। ਜੀ ਜੀ ਸ਼ੁਕਲਾ ਸਾਹਿਬ, ਸਮਾਨ ਜਿਹੜਾ ਹੈ ਮਦਰ ਇੰਡੀਆ ਦੇ ਵਿੱਚ ਉਹ ਘਟਿਆ ਨਹੀਂ, ਪਿਛਲੇ ਸਾਰੀਆਂ ਚਾਹੇ ਫਲਾਈਟਾਂ ਬੰਦ ਰਹੀਆਂ ਸਮਾਨ ਓਨਾ ਹੀ ਮਿਲਿਆ, ਸਗੋਂ ਵੱਧ ਮਿਲਿਆ। ਜਿਹੜਾ ਖਾਸ ਤੌਰ 'ਤੇ ਤੁਹਾਡਾ ਹੇਅਰ ਡਾਈ ਸ਼ੈਂਪੂ ਆ ਜਿਹਨੂੰ ਹੁਣ ਤੁਸੀਂ ਸਮਾਲ ਪਾਊਚਸ ਤੋਂ ਕਰਕੇ ਵੱਡੀ ਬੋਟਲ 'ਚ ਲੈ ਆਉਂਦਾ ਅਤੇ ਬੋਟਲ ਦੇ ਵਿੱਚ ਜਿਹੜੇ ਨੇ ਰੰਗ ਅਲੱਗ ਅਲੱਗ ਕਿਸਮ ਦੇ ਨੇ, ਇਹ ਇਸ ਦੇ ਦੌਰਾਨ ਪੈਨਡੈਮਿਕ ਦੇ ਵਿੱਚ ਵੀ ਤੁਹਾਡੇ ਸਮਾਨ 'ਚ ਕੋਈ ਕਮੀ ਨਾ ਆਈ, ਇਹਨੂੰ ਕਿਵੇਂ ਫਿਰ ਪ੍ਰੋਕਿਓਰ ਕਰਦੇ ਰਹੇ ਜੀ? ਹਾਂਜੀ ਬਿਲਕੁਲ, ਸਮਾਨ ਦੇ ਵਿੱਚ ਕੋਈ ਕਮੀ ਨਹੀਂ ਅਸੀਂ ਆਉਣ ਦਿੱਤੀ, ਬਿਕੋਜ਼ ਸਾਡੇ ਕੰਟੇਨਰ ਪ੍ਰੋਪਰ ਆਉਂਦੇ ਰਹੇ। ਬਿਕੋਜ਼ ਹਾਲਾਂਕਿ ਸਭ ਨੂੰ ਪਤਾ ਜਿਹੜੇ ਬਿਜ਼ਨਸ 'ਚ ਹੈਗੇ ਆ ਵੀ ਕੰਟੇਨਰ ਵੀ ਨਹੀਂ ਮਿਲਦੇ ਸੀਗੇ ਔਰ ਕੰਟੇਨਰ ਦੀ ਕੋਸਟ ਵੀ ਡਬਲ ਟ੍ਰਿਪਲ ਹੋ ਗਈ ਸੀ, ਪਰ ਫਿਰ ਵੀ ਅਸੀਂ ਅਰੇਂਜ ਕੀਤਾ। ਔਰ ਈਵਨ ਕੋਵਿਡ-19 ਦੇ ਹੁੰਦੇ ਹੋਏ ਵੀ ਅਸੀਂ ਹੋਰ ਫੈਸਿਲਿਟੀਆਂ ਲੋਕਾਂ ਨੂੰ ਭਰਾਵਾਂ ਦਿੱਤੀਆਂ। ਔਰ ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਹੈਗੀ ਹੈ, ਦੱਸਣਾ ਚਾਹੁੰਦਾ ਕਿ ਅੱਗੇ ਤਾਂ ਅਸੀਂ ਅਮੈਰੀਕਾ ਕੈਨੇਡਾ ਵਿੱਚ ਅਸੀਂ ਫਰੀ ਡਿਲੀਵਰੀ ਕਰਦੇ ਸੀਗੇ, ਤੁਸੀਂ ਕਿਸੇ ਵੀ ਸ਼ਹਿਰ ਟਾਊਨ 'ਚ ਹੁੰਦੇ ਸੀ ਅਸੀਂ ਤੁਹਾਡੇ ਘਰ ਸਮਾਨ ਪਹੁੰਚਾਉਂਦੇ ਸੀ, ਸਾਰੀ ਡੈਲਟਾ ਵਿੱਚ ਸੇਮ ਡੇ ਡਿਲੀਵਰੀ ਹੁੰਦੀ ਸੀਗੀ। ਲਾਸਟ ਵੀਕ ਤੋਂ ਅਸੀਂ ਪੂਰਾ ਯੂਰਪ 50 ਕੰਟਰੀਆਂ ਦੇ ਵਿੱਚ ਸਾਡਾ ਹੁਣ ਸਮਾਨ ਜਾਂਦਾ ਹੈਗਾ। ਕਿਸੇ ਵੀ ਕੰਟਰੀ ਕਿਸੇ ਵੀ ਸ਼ਹਿਰ 'ਚ ਸਮਾਨ ਤੁਸੀਂ ਭੇਜਣਾ ਮੰਗਦੇ ਆ, ਤੁਸੀਂ ਚਾਹੁੰਦੇ ਹੋ ਤੁਹਾਡੇ ਭੈਣ ਭਰਾ ਦੋਸਤ ਮਿੱਤਰ ਰਿਸ਼ਤੇਦਾਰ ਉੱਥੇ ਰਹਿੰਦੇ ਹੈਗੇ ਆ, ਉਹਨਾਂ ਨੂੰ ਗਿਫਟ ਭੇਜਣਾ ਮੰਗਦੇ ਹੈਗੇ ਆ। ਲਾਸਟ ਵੀਕ ਤੋਂ ਅਸੀਂ ਬਹੁਤ ਹੀ ਬਿਜ਼ੀ ਹੋ ਗਏ, ਪੂਰਾ ਯੂਰਪ ਅਸੀਂ ਹੁਣ ਕਵਰ ਕਰਦੇ ਹਾਂ, ਤੁਹਾਡੇ ਘਰ ਸਮਾਨ ਅਸੀਂ ਪਹੁੰਚਾ ਦਿੰਦੇ ਹਾਂ। ਅੱਛਾ ਜੀ, ਇਹਦਾ ਜਿਹੜੀਆਂ ਨਵੀਂ ਜਿਹੜੀ ਆਪਣੀ ਹੇਅਰ ਡਾਈ ਸ਼ੈਂਪੂ ਦੀਆਂ ਬੋਟਲਸ ਨੇ ਜੀ, ਉਹਦੇ ਬਾਰੇ ਦੱਸਿਓ, ਅਤੇ ਜਿਹੜੇ ਛੋਟੇ ਪਾਊਚ ਨੇ ਉਹਦੇ ਬਾਰੇ ਵੀ, ਬਈ ਉਹ ਜੇ ਕੋਈ ਪਾਊਚ ਲੈਂਦਾ ਹੈ ਤਾਂ ਉਹਦਾ ਫਾਇਦਾ ਕੀ ਹੈ ਜਾਂ ਬੋਟਲ ਦਾ ਫਾਇਦਾ ਕੀ ਹੈ, ਦੋਨਾਂ ਨੂੰ ਦੱਸਿਓ ਅਤੇ ਰੰਗ ਕਿਹੜੇ ਕਿਹੜੇ ਆ? ਹਾਂਜੀ, ਪਾਊਚ ਦੇ ਵਿੱਚ ਇਹ ਫਾਇਦਾ ਹੈਗਾ, ਤੁਸੀਂ ਜਦੋਂ ਇੱਕ ਪਾਊਚ ਲੈਂਦੇ ਆ ਉਹ ਇੱਕ ਬਾਕਸ ਦੇ ਵਿੱਚ 12 ਪੈਕਟ ਹੁੰਦੇ ਹੈਗੇ ਆ, ਤੁਸੀਂ 1 ਪਾਊਚ 1 ਮਹੀਨੇ 'ਚ ਇੱਕ ਵਾਰੀ ਲਾਓ, ਉਸ ਤੋਂ ਬਾਅਦ ਥੋੜ੍ਹੀ ਬਹੁਤੀ ਗਰੋਥ ਤੁਹਾਡੇ ਦਾੜੀ 'ਚ ਜਿੱਦਾਂ ਮੱਥੇ ਕੰਨਾਂ 'ਤੇ ਆਉਂਦੀ ਹੈਗੀ ਆ, ਤੁਸੀਂ ਬੋਟਲ ਦੇ ਨਾਲ ਉਹਨੂੰ ਫਿਰ 1/2 ਚਮਚਾ 1 ਚਮਚਾ ਲੈ ਕੇ ਉਹਨੂੰ ਪੈਚਅਪ ਜਾਂ ਉਹਨੂੰ ਕਰ ਸਕਦੇ ਹੈਗੇ ਆ, ਅਤੇ ਉਹ ਬੈਸਟ ਹੈਗਾ। ਇੱਕ ਪਾਊਚ ਲਾਓ ਤੁਸੀਂ ਮਹੀਨੇ 'ਚ ਇੱਕ ਵਾਰੀ ਯੂਜ਼ ਕਰੋ, ਟੱਚਅਪ ਲਈ ਤੁਸੀਂ ਯੂਜ਼ ਕਰੋ ਬੋਟਲ ਨੂੰ, ਅਤੇ ਤੁਹਾਡਾ ਤਕਰੀਬਨ ਇੱਕ ਬਾਕਸ ਅਤੇ ਇੱਕ ਬੋਟਲ ਕਈ ਭੈਣ ਭਰਾਵਾਂ ਦਾ 8-9-10 ਮਹੀਨੇ ਵੀ ਨਿਕਲ ਜਾਂਦੇ ਆ, ਕਿਉਂਕਿ ਤੁਸੀਂ 1 ਟਾਈਮ ਪੈਕਟ ਯੂਜ਼ ਕਰ ਲਿਆ, ਉਸ ਤੋਂ ਬਾਅਦ ਟੱਚਅਪ ਲਈ ਤੁਸੀਂ ਬੋਟਲ ਯੂਜ਼ ਕਰੋ। ਬਹੁਤ ਅੱਛੀ ਗੱਲ ਹੈਗੀ ਆ, ਇਹ ਤਾਂ ਹੈਗੀ ਆ ਬਾਕਸ ਦੀ ਗੱਲ, ਔਰ ਸਿਰਫ ਜਿਹੜਾ ਪੈਕਟ ਆ ਉਹਨੂੰ ਯੂਜ਼ ਕਿੱਦਾਂ ਕਰਨਾ, ਉਹ ਪੈਕਟ ਨੂੰ ਮੇਕ ਸ਼ੋਰ ਤੁਸੀਂ ਕਰਨਾ, ਪੈਕਟ ਨੂੰ ਕੱਟ ਕੇ ਕੌਲੀ 'ਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਫਿਰ ਗਲਬ ਪਾ ਕੇ ਵਾਲਾਂ ਨੂੰ ਗਿੱਲੇ ਕਰਕੇ ਲਾਉਣਾ, ਜਦੋਂ ਪੂਰੀ ਝੱਗ ਹੋ ਜਾਏ 7-8 ਮਿੰਟ ਫਿਰ ਟੱਚ ਨਾ ਕਰਿਓ, ਵਾਲ ਧੋ ਦਿਓ, ਉਹ ਤੁਹਾਡਾ ਰੰਗ ਫਿਰ ਪੂਰਾ ਡਾਰਕ ਬਰਾਊਨ ਆ ਜਾਏਗਾ, ਨੈਚੁਰਲ ਬਲੈਕ ਆ ਜਾਏਗਾ ਜਿਹੜਾ ਤੁਸੀਂ ਰੰਗ ਲਾਓਗੇ। ਔਰ ਉਸ ਤੋਂ ਬਾਅਦ ਜਿਹੜੀ ਬੋਟਲ ਪੈਕਟਾਂ ਦੇ ਵਿੱਚ ਚੋਇਸ ਸਾਡੇ ਕੋਲ ਬਹੁਤ ਹੀ ਨਹੀਂ ਹੈਗੀ, ਉਹਦੇ ਵਿੱਚ ਨੈਚੁਰਲ ਬਲੈਕ ਅਤੇ ਸਿਰਫ ਡਾਰਕ ਬਰਾਊਨ ਹੈਗੀ ਆ, ਜਿਹੜੀ ਬੋਟਲ ਦੇ ਵਿੱਚ ਹੁਣ ਤੁਹਾਡੇ ਕੋਲ ਬਹੁਤ ਚੋਇਸ ਹੈਗੀ ਆ, ਇਹਦੇ ਵਿੱਚ ਤੁਸੀਂ ਨੈਚੁਰਲ ਬਲੈਕ, ਡਾਰਕ ਬਰਾਊਨ ਲਾਈਟ, ਮਹੋਗਨੀ, ਬਰਗੰਡੀ, ਚੈਸਨਟ, ਸਾਰੇ ਕਲਰ ਤੁਹਾਨੂੰ ਮਿਲ ਜਾਂਦੇ ਹੈਗੇ ਆ, ਜਿਹੜੇ ਕਿ ਤੁਸੀਂ ਕਾਫੀ ਚਿਰ ਤੋਂ ਚਾਹੁੰਦੇ ਸੀਗੇ। ਅੱਛਾ ਜੀ, ਇੱਕ ਗੱਲ ਬੜਾ ਰੇੜਕਾ ਹੈ ਸ਼ੁਕਲਾ ਜੀ। ਹਾਂਜੀ, 40 ਸਾਲ ਦੀਆਂ ਉਮਰਾਂ ਤੇ ਅੱਖਾਂ ਦੇ ਥੱਲੇ ਨਾ ਧੱਫੜ ਜੇ ਹੋਣ ਲੱਗ ਜਾਂਦੇ, ਤੁਹਾਡੇ ਹੁਣ ਤੱਕ ਨਹੀਂ ਹੋਏ, ਇਹ ਕਿਹੜੀ ਚੀਜ਼ ਲਾਉਣੀ ਚਾਹੀਦੀ ਹੈ ਜੀ, ਇਹ ਬਹੁਤ ਪੰਗਾ? ਹਾਂਜੀ, ਉਹਦੇ ਵਾਸਤੇ ਤੁਸੀਂ ਚਾਰਕੋਲ ਫੇਸ ਵਾਸ਼ ਯੂਜ਼ ਕਰੋ, ਬਿਕੋਜ਼ ਏਜ ਫੈਕਟਰ ਹੋ ਜਾਂਦਾ ਹੈਗਾ, ਬਿਕੋਜ਼ ਇੱਥੇ 3 ਵੱਡੀਆਂ ਪ੍ਰੋਬਲਮ ਹੈਗੀਆਂ ਬਲੈਕ ਮਾਰਕਸ ਆਉਣ ਦੇ, ਬਿਕੋਜ਼ ਤੁਸੀਂ ਇੱਥੇ ਸਟ੍ਰੈਸ ਬਹੁਤ ਹੈ ਲੋਕਾਂ ਨੂੰ, ਨੀਂਦ ਦਾ ਪੂਰਾ ਨਾ ਹੋਣਾ, ਔਰ ਪਲੱਸ ਤੁਹਾਡੇ ਆਇਰਨ ਦੀ ਕਮੀ, ਇਸ ਕਰਕੇ ਉਹਨੂੰ ਬੈਸਟ ਕੰਟਰੋਲ ਕਰਨ ਵਾਸਤੇ ਚਾਰਕੋਲ ਦਾ ਫੇਸ ਵਾਸ਼ ਯੂਜ਼ ਕਰੋ। ਚਾਰਕੋਲ ਦਾ ਫੇਸ ਵਾਸ਼ ਇਸ ਕਰਕੇ ਕਹਿੰਦੇ ਹੋ, ਕਾਫੀ ਸਟਰੋਂਗ ਹੁੰਦਾ, ਅਗਰ ਤੁਹਾਡੇ ਜ਼ਿਆਦਾ ਮਾਰਕਸ ਆ ਗਏ ਪਹਿਲਾਂ ਉਹਨੂੰ ਯੂਜ਼ ਕਰੋ, ਉਸ ਤੋਂ ਬਾਅਦ ਫਿਰ ਤੁਸੀਂ ਲਾਈਟ ਫੇਸ ਵਾਸ਼ ਯੂਜ਼ ਕਰ ਸਕਦੇ ਹਾਂ, ਜਾਂ ਤੁਸੀਂ ਉਹਨੂੰ ਬਾਅਦ 'ਚ ਫੇਅਰਨੈਸ ਕਰੀਮ ਵੀ ਲਾ ਸਕਦੇ ਹਾਂ। ਅਗਰ ਤੁਹਾਡੇ ਬਲੈਕ ਮਾਰਕਸ ਜ਼ਿਆਦਾ ਆ, ਬਲੈਕ ਫੇਸ ਚਿਹਰੇ ਉੱਤੇ ਬਲੈਕ ਮਾਰਕਸ ਹੈਗੇ ਆ, ਉਹਦੇ ਵਾਸਤੇ ਚਾਰਕੋਲ ਫੇਸ ਵਾਸ਼ ਸਵੇਰੇ ਸ਼ਾਮ 2 ਬੂੰਦਾਂ ਹੱਥ 'ਤੇ ਪਾ ਕੇ ਵਾਸ਼ ਕਰੋ, ਔਰ ਤੁਹਾਡਾ ਬਹੁਤ ਅੱਛਾ ਰਿਜ਼ਲਟ ਆਏਗਾ, ਤੁਹਾਡਾ ਚਿਹਰਾ ਗਲੋ ਕਰੇਗਾ, ਤੁਹਾਡੇ ਰਿੰਕਲਸ ਨੂੰ ਵੀ ਕਾਫੀ ਫਾਇਦਾ ਹੁੰਦਾ ਹੈਗਾ। ਅੱਛਾ ਜੀ, ਹੁਣ ਸਿਹਤ ਤੋਂ ਅੱਗੇ ਘਰ ਦੀ ਸੁਗੰਧ ਦੇ ਬਾਰੇ ਆਈਏ। ਹਾਂਜੀ, ਜਿਹੜੀਆਂ ਅਗਰਬੱਤੀਆਂ ਨੇ ਜੀ, ਜਿਹੜੀਆਂ ਤੁਹਾਡੀਆਂ ਗੂਗਲ ਅਤੇ ਆਪਣੀਆਂ ਤੁਲਸੀ ਹੈ, ਉਹ ਤਾਂ ਥੋੜ੍ਹੀਆਂ ਜਿਹੀਆਂ ਰੇਮ ਨੇ, ਨਰਮ ਨੇ, ਕੁਝ ਕੁ ਜਿਹੜੀਆਂ ਚੰਦਨ ਨੇ ਜਾਂ ਗੁਲਾਬ ਹੈ ਜੀ, ਉਹ ਜ਼ਿਆਦਾ ਸਟਰੋਂਗ ਨੇ,
ਸੋ ਇਹ ਕਿੰਨੇ ਕਿਸਮ ਦੀਆਂ ਨੇ ਜਿਹੜੀਆਂ ਬੰਦਾ ਟਰਾਈ ਕਰ ਸਕਦਾ? ਇਹ ਸਾਡੇ ਕੋਲ ਨਾਰਥ ਅਮਰੀਕਾ ਦੇ ਵਿੱਚ ਇੱਕੋ ਇੱਕ ਅਗਰਬੱਤੀ ਮਦਰ ਇੰਡੀਆ ਬ੍ਰਾਂਡ ਹੈਗਾ ਜਿਹਦੇ ਵਿੱਚ ਤੁਹਾਨੂੰ 60 ਡਿਫਰੈਂਟ ਫ੍ਰੈਗਨੈਂਸ ਮਿਲਦੀਆਂ ਹੈਗੀਆਂ, 60 ਤਰ੍ਹਾਂ ਦੀਆਂ, ਚੰਦਨ, ਰੋਜ਼, ਜੈਸਮਿਨ, ਲੈਵੈਂਡਰ, ਇਹਦੇ ਵਿੱਚ ਇੰਨੇ ਤੁਲਸੀ, ਗੁੱਗੋ, ਲੁਬਾਨ, ਬਹੁਤ ਤਰ੍ਹਾਂ ਦੇ ਹੈਗੇ ਆ। ਤੁਸੀਂ ਅਗਰ ਤੁਹਾਨੂੰ ਚਾਹੁੰਦੇ ਹੋ ਤੁਸੀਂ ਬਈ ਅਸੀਂ ਆਹ ਟਰਾਈ ਨਹੀਂ ਕੀਤਾ ਰੋਜ਼ ਦਾ ਜਾਂ ਚੰਦਨ ਦਾ ਜਾਂ ਲੈਵੈਂਡਰ ਦਾ, ਅਗਰ ਤੁਸੀਂ ਮੇਨ ਸਟਰੀਟ 'ਤੇ ਆ ਰਹੇ ਹੈਗੇ ਆ ਤੁਸੀਂ ਆਓ, ਆਪਣੀ ਮਰਜ਼ੀ ਦਾ ਪਹਿਲਾਂ ਫ੍ਰੀ ਸੈਂਪਲ ਲੈ ਜਾਓ, ਤੁਸੀਂ ਪਹਿਲਾਂ ਟਰਾਈ ਕਰੋ, ਤੁਹਾਨੂੰ ਅੱਛਾ ਲੱਗਦਾ ਤੁਸੀਂ ਨੈਕਸਟ ਟਾਈਮ ਬਾਏ ਕਰ ਸਕਦੇ ਹਾਂ। ਇਹਦੇ ਵਿੱਚ ਕੋਨਸ ਵੀ ਆਉਂਦੇ ਹੈਗੇ ਆ, ਇੱਕ ਕੋਨ ਤਕਰੀਬਨ 13 ਮਿੰਟ ਚੱਲਦਾ ਹੈਗਾ, ਉਹ ਵੀ ਸੇਮ ਰੋਜ਼, ਚੰਦਨ, ਲੈਵੈਂਡਰ ਮਿਲ ਜਾਂਦਾ ਹੈਗਾ, ਗੁੱਗਲ ਮਿਲ ਜਾਂਦਾ, ਲੁਬਾਨ ਮਿਲ ਜਾਂਦਾ ਹੈਗਾ। ਇਹ ਸਾਰੇ ਤਰ੍ਹਾਂ ਦੇ ਤੁਹਾਨੂੰ ਜਿਹੜੇ ਪ੍ਰੋਡਕਟਸ ਹੈਗੇ ਆ ਮਦਰ ਇੰਡੀਆ ਦੇ ਮੇਨ ਸਟਰੀਟ ਤੋਂ ਮਿਲ ਸਕਦੇ ਆ, ਜਾਂ ਕਿਸੇ ਵੀ ਭਾਰਤੀ ਗ੍ਰੋਸਰੀ ਸਟੋਰ ਤੇ ਜਾਂਦੇ ਆ ਤਾਂ ਮੇਕ ਸ਼ੋਰ ਤੁਸੀਂ ਉੱਥੋਂ ਦੇਖੋ ਮਦਰ ਇੰਡੀਆ ਦਾ ਪ੍ਰੋਡਕਟ ਪਿਆ ਹੋਏਗਾ, ਤੁਸੀਂ ਉੱਥੋਂ ਲੈ ਸਕਦੇ ਆ। ਇਸ ਅਗਰਬੱਤੀ ਦੇ ਵਿੱਚ ਕੋਈ ਕੈਮੀਕਲਸ, ਕੋਈ ਕਾਲਾ ਧੂੰਆਂ ਨਹੀਂ ਹੈਗਾ। ਅੱਛਾ ਜੀ, ਇਹਦੇ ਨਾਲ ਹੀ ਕੁਝ ਕੁ ਚੀਜ਼ਾਂ ਜਿਹੜੀਆਂ ਬੰਦਾ ਖਾ ਸਕਦਾ ਉਹਦੇ ਵਿੱਚ ਬੋਡੀ ਦੇ ਸਪਲੀਮੈਂਟਸ ਨੇ, ਡਾਇਟਰੀ ਸਪਲੀਮੈਂਟਸ ਨੇ, ਉਸ ਤੋਂ ਬਾਅਦ ਉਹਨਾਂ ਦੇ ਹਾਜ਼ਮੇ ਦੇ ਲਈ ਬੜੀਆਂ ਅਲੱਗ ਅਲੱਗ ਛੋਟੀਆਂ ਛੋਟੀਆਂ ਗੋਲੀਆਂ ਜਿਹੜੀਆਂ ਕੋਈ ਰੋਟੀ ਤੋਂ ਬਾਅਦ ਸੌਂਫ ਚੱਬਦੇ ਆ ਉਹ ਵੀ ਸੁਪਾਰੀ ਵਾਲੀ ਸੌਂਫ ਹੈ, ਅਤੇ ਖਾਸ ਤੌਰ 'ਤੇ ਹਿੰਗ ਦੀ ਗੋਲੀ ਆ ਜਿਹੜੀ, ਅਤੇ ਇੱਕ ਪੁਦੀਨੇ ਵਾਲੀ, ਉਹ ਤੁਹਾਨੂੰ ਮੈਂ ਕਹਿੰਦਾ ਊਂ ਵੀ ਢਿੱਡ ਵਾਲੇ ਪਾਸਿਓਂ ਵੀ ਸੂਤ ਰੱਖਦੀ ਹੈ ਜੀ। ਹਾਂਜੀ ਬਿਲਕੁਲ, ਤੁਹਾਡੇ ਮੋਟਾਪੇ ਲਈ ਵੀ ਵਧੀਆ ਹੈਗੀ ਆ, ਹਾਜ਼ਮੇ ਵਾਸਤੇ ਵਧੀਆ, ਡਾਇਜੈਸਟ ਸਿਸਟਮ ਨੂੰ ਬਹੁਤ ਅੱਛਾ ਕੰਟਰੋਲ ਕਰਦੀ ਹੈਗੀ ਆ, ਜਾਂ ਤੁਸੀਂ ਦੁਪਹਿਰ ਨੂੰ ਲੰਚ ਜਾਂ ਡਿਨਰ ਕਰਦੇ ਹੈਗੇ ਉਸ ਤੋਂ ਬਾਅਦ 2 ਗੋਲੀਆਂ, ਚਾਹੇ ਤੁਸੀਂ ਉਹ ਜੀਰਾ ਹੋਵੇ, ਚਾਹੇ ਉਹ ਪੁਦੀਨਾ ਦੀ ਗੋਲੀ ਹੋਵੇ, ਹਿੰਗ ਦੀ ਗੋਲੀ ਹੋਵੇ, ਤੁਸੀਂ ਆਪਣੇ 2-3 ਗੋਲੀਆਂ ਸਵੇਰੇ, 2-3 ਸ਼ਾਮ ਗੋਲੀ ਲਾਓ, ਤੁਹਾਡੇ ਡਾਇਜੈਸਟ ਕਰਨ ਵਿੱਚ ਬਹੁਤ ਹੀ ਮਦਦ ਕਰਦੀ ਹੈਗੀ ਆ। ਇਹ ਨੈਚੁਰਲ ਹੈਗੀ ਆ, ਇਹਨਾਂ ਵਿੱਚ ਕੋਈ ਵੀ ਜਸ ਆਲ ਔਰਗੈਨਿਕ ਚੀਜ਼ਾਂ ਹੈਗੀਆਂ ਸਾਰੀਆਂ। ਟਰਾਈ ਕਰੋ ਪੁਦੀਨੇ ਦੀ ਗੋਲੀ, ਬਹੁਤ ਵਧੀਆ, ਈਜ਼ੀ ਟੂ ਯੂਜ਼ ਹੈਗਾ। ਆਪਾਂ ਇੰਡੀਆ 'ਚ ਪੁਦੀਨੇ ਦੀਆਂ ਗੋਲੀਆਂ ਖਾਂਦੇ ਰਹੇ ਹਾਂ, ਪੁਦੀਨੇ ਦੀ ਚਟਨੀ ਖਾਂਦੇ ਰਹੇ ਹਾਂ, ਇੱਥੇ ਬਹੁਤੀਆਂ ਚੀਜ਼ਾਂ ਕਈ ਵਾਰੀ ਨਹੀਂ ਮਿਲਦੀਆਂ ਹੈਗੀਆਂ, ਲੇਕਿਨ ਹੁਣ ਤਾਂ ਸਾਰੀਆਂ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ। ਤੁਸੀਂ ਕੋਸ਼ਿਸ਼ ਕਰੋ, ਚਾਹੇ ਮਦਰ ਇੰਡੀਆ 'ਤੇ ਜਾਂ ਕਿਸੇ ਵੀ ਔਰਗੈਨਿਕ ਸਟੋਰ 'ਤੇ ਜਾਂਦੇ ਹਾਂ, ਤੁਸੀਂ ਟਰਾਈ ਕਰੋ, ਔਰਗੈਨਿਕ ਚੀਜ਼ਾਂ ਹੀ ਲਾਓ ਤਾਂ ਤੁਹਾਡੀ ਸਿਹਤ ਵਾਸਤੇ ਵਧੀਆ ਚੀਜ਼ਾਂ ਹੈਗੀਆਂ। ਅੱਛਾ ਜੀ, ਹੋਰ ਕੁਝ ਜੇ ਮੇਰੇ ਦਿਮਾਗ ਦੇ ਵਿੱਚ ਨਾ ਆਵੇ ਕੋਈ ਨਵੀਂ ਚੀਜ਼ ਜਿਹੜੀ ਐਡ ਹੋਈ ਹੈ, ਤੁਹਾਨੂੰ ਵੱਧ ਪਤਾ ਹੈ ਉਹਦੇ ਬਾਰੇ ਵੀ ਦੱਸੋ। ਹਾਂਜੀ ਬਿਲਕੁਲ, ਸਾਡੇ ਕੋਲ ਹੋਰ ਪ੍ਰੋਡਕਟਸ ਦੇ ਵਿੱਚ ਤੁਹਾਨੂੰ ਕੈਪਸੂਲ ਮਿਲ ਜਾਂਦੇ ਹੈਗੇ, ਪਾਊਡਰ ਮਿਲ ਜਾਂਦੇ ਹੈਗੇ ਆ, ਸਪੈਸ਼ਲੀ ਮਦਰ ਇੰਡੀਆ ਦੇ ਅਤਰ ਬਹੁਤ ਅੱਛੇ ਹੈਗੇ ਆ, ਮਦਰ ਇੰਡੀਆ ਦਾ ਕਾੜਾ ਬਹੁਤ ਅੱਛਾ ਰਿਜ਼ਲਟ ਆਇਆ ਹੈਗਾ। ਇੱਕ ਹੁਣ ਅਸੀਂ ਮਦਰ ਇੰਡੀਆ ਦੀ ਹੈਨਾ ਟਿਊਬ ਬਣਾਈ ਹੈਗੀ ਆ, ਜਿਹੜੇ ਬੱਚੇ ਹੁਣ ਵਿਆਹ ਸ਼ਾਦੀਆਂ ਆ ਗਈਆਂ ਉਹ ਟੈਟੂਸ ਬਣਾਉਂਦੇ ਹੱਥਾਂ 'ਤੇ, ਮਹਿੰਦੀ ਲਾਉਂਦੇ, ਉਹਨਾਂ ਵਾਸਤੇ ਅਸੀਂ ਸਪੈਸ਼ਲ ਮਹਿੰਦੀ ਤਿਆਰ ਕੀਤੀ ਹੈ ਟਿਊਬ ਵਾਲੀ, ਜਿਹਦੇ ਵਿੱਚ ਕੋਈ ਕੈਮੀਕਲਸ ਨਹੀਂ ਹੈਗਾ। ਕਈ ਹੁਣ ਭੈਣ ਭਰਾ ਬੱਚੇ ਵੀ ਇਹਨੂੰ ਕੈਮੀਕਲ ਸਟੱਫ ਨਹੀਂ ਯੂਜ਼ ਕਰਦੇ, ਉਹਨਾਂ ਵਾਸਤੇ ਅਸੀਂ ਵਿਦਆਊਟ ਕੈਮੀਕਲ ਤੋਂ ਹੈਨਾ ਟਿਊਬ ਬਣਾਈ ਹੈ, ਤਾਂ ਕਿ ਤੁਸੀਂ ਆਪਣੇ ਹੱਥਾਂ 'ਤੇ ਪੂਰਾ ਉਹਨੂੰ ਮਹਿੰਦੀ ਨੂੰ ਲਾ ਸਕੋ। ਇਸ ਤੋਂ ਇਲਾਵਾ ਸਾਡੇ ਕੋਲ ਜਿੰਨੇ ਵੀ ਹੋਰ ਪ੍ਰੋਡਕਟਸ ਹੈਗੇ ਆ, ਕਈ ਆਈਟਮਾਂ ਹੁਣ 3-get-1 free, buy 2-1 free ਲੱਗੀਆਂ, ਬਹੁਤ ਆਈਟਮਾਂ ਫ੍ਰੀ ਲੱਗੀਆਂ ਹੈਗੀਆਂ। ਤੁਸੀਂ ਹੁਣ ਆਓ ਮਦਰ ਇੰਡੀਆ ਸਟੋਰ ਦੇ ਉੱਤੇ, 6649 ਮੇਨ ਸਟ੍ਰੀਟ ਉੱਤੇ, ਮੰਡੇ ਟੂ ਅਸੀਂ ਸੰਡੇ ਖੋਲਦੇ ਹਾਂ, ਸਿਰਫ ਟਿਊਜ਼ਡੇ ਬੰਦ ਹੁੰਦੇ ਹਾਂ। ਔਰ ਸਰੀ, ਡੈਲਟਾ, ਐਬਰਸਫੋਰਡ, ਐਡਮਿੰਟਨ, ਕੈਲਗਰੀ, ਕਿਸੇ ਵੀ ਸ਼ਹਿਰ ਜਾਓ ਸਾਡਾ ਪ੍ਰੋਡਕਟ ਮਿਲ ਜਾਂਦਾ ਹੈਗਾ। ਹੁਣ ਤੁਸੀਂ ਟੋਰਾਂਟੋ ਦੇ ਵਿੱਚ ਏਸ਼ੀਅਨ ਫੂਡਸ ਵਾਲਿਆਂ ਨੇ, ਉਹਨਾਂ ਦੀ ਅਮਰੀਕਾ 17 ਬ੍ਰਾਂਚਸ ਹੈਗੀਆਂ, ਹਰ ਬ੍ਰਾਂਚ ਦੇ ਉੱਤੇ ਮਦਰ ਇੰਡੀਆ ਪ੍ਰੋਡਕਟ ਸਾਨੂੰ ਮਿਲ ਜਾਂਦਾ ਹੈਗਾ। ਅੱਛਾ ਸ਼ੁਕਲਾ ਜੀ, ਲੌਂਗਾਂ ਨੂੰ ਮੁਸ਼ਕਣ ਦੇ ਵਿਸ਼ਨਪੁਰੇ ਭਰਜਾਈਏ, ਉਹ ਤਾਂ ਦੱਸਿਆ ਨਹੀਂ, ਇੱਤਰ ਦੀ ਗੱਲ ਦੱਸੋ ਜਿਹੜੀ ਸਭ ਤੋਂ ਸਿਰੇ ਆ, ਬੰਦਾ ਗੱਡੀ 'ਚ ਰੱਖ ਲੈ, ਗੱਡੀ 'ਚੋਂ ਮਹਿਕ ਆਉਂਦੀ ਹੈ, ਮਾੜਾ ਜਿਹਾ ਗਰਦਨ 'ਤੇ ਲਾ ਲੈ, ਸਾਰਾ ਦਿਨ ਬਹਿ ਜਾ, ਬੰਦਾ ਪੁੱਛਦਾ ਵੀ ਲਾਇਆ ਕੀ ਹੈ। ਹਾਂਜੀ ਬਿਲਕੁਲ, ਅਤਰ ਸਾਡੇ ਮਦਰ ਇੰਡੀਆ ਦੇ ਬਹੁਤ ਹੀ ਅੱਛੇ ਹੈਗੇ ਆ ਅਤਰ, ਇਹ ਬਿਲਕੁਲ ਔਰਗੈਨਿਕ ਹੈ, ਇਹ ਬਿਲਕੁਲ ਪੱਤਿਆਂ ਤੋਂ ਹੀ ਕੱਢੇ ਗਏ ਹੈਗੇ ਆ, ਤਾਂ ਹੀ ਇਹਨੂੰ ਅਤਰ ਕਹਿੰਦੇ ਹੈਗੇ, ਤਾਂ ਕਿ ਇਹ 'ਚ ਕੋਈ ਮਿਕਸ ਨਹੀਂ ਕੀਤਾ ਹੈਗਾ। ਇਹਦੇ ਵਿੱਚ ਤੁਹਾਨੂੰ ਚੰਦਨ, ਰੋਜ਼, ਜੈਸਮਿਨ, ਲੈਵੈਂਡਰ, ਇਹ ਸਾਰੇ ਕਲਰ ਮਿਲ ਜਾਂਦੇ ਆ। ਹੁਣ ਤਾਂ ਇੱਕ ਵਾਈਟ ਮਸਕ ਆਇਆ ਹੈਗਾ, ਉਹ ਵੀ ਬਹੁਤ ਜਿਹੜੇ ਕਿ ਦੁਬਈ ਮਿਡਲ ਈਸਟ ਤੋਂ ਆਉਂਦੇ ਲੋਕ ਭੈਣ ਭਰਾ, ਉਹਨਾਂ ਨੂੰ ਪਤਾ ਹੈ ਕਿ ਉਹ ਕਿਹੜਾ ਅਤਰ ਯੂਜ਼ ਕਰਦੇ ਸੀਗੇ, ਉਹਨੂੰ ਕਹਿੰਦੇ ਵਾਈਟ ਮਸਕ, ਉਹ ਵੀ ਹੁਣ ਅਵੇਲੇਬਲ ਮਦਰ ਇੰਡੀਆ ਸਟੋਰ 'ਤੇ ਮਿਲ ਜਾਂਦਾ ਹੈਗਾ। ਆਪਣੀ ਕਾਰ ਦੀ ਸੀਟ ਦੇ ਉੱਤੇ, ਕਾਰ ਸੋਫੇ ਦੇ ਉੱਤੇ, ਜਾਂ ਸੂਟ 'ਤੇ, ਜਾਂ ਗਰਦਨ 'ਤੇ ਲਾਓ, ਬਹੁਤ ਹੀ ਅੱਛੀ ਸੁਗੰਧ ਆਉਂਦੀ ਹੈ। ਸਿਰਫ 15-20 ਸੈਕਿੰਡ ਤੁਹਾਨੂੰ ਸਮੈਲ ਆਉਣੀ ਹੈ, ਫਿਰ ਦੂਸਰੇ ਨੂੰ ਜਦੋਂ ਤੁਸੀਂ ਕਿਸੇ ਜਾਂਦੇ ਹੈਗੇ ਆ ਉਹਨਾਂ ਨੂੰ ਅੱਛੀ ਸਮੈਲ ਆਏਗੀ। ਇਸ ਤੋਂ ਇਲਾਵਾ ਸਾਡੇ ਗੋਡਿਆਂ ਮੋਢਿਆਂ 'ਤੇ ਦਰਦ ਹੋਵੇ, ਕਿਕਸਟਾਰ ਕਰੀਮ ਹੈਗੀ ਆ, ਬਹੁਤ ਅੱਛਾ ਪ੍ਰੋਡਕਟ ਹੈਗਾ, ਡੈਂਟਾ ਕੇਅਰ ਹੈ, ਤੁਲਸੀ ਡਰੋਪ, ਬਹੁਤ ਹੀ ਪ੍ਰੋਡਕਟ ਹੈ। ਕਈ ਵਾਰੀ ਥੋੜ੍ਹੇ ਸਮੇਂ ਦੇ ਵਿੱਚ ਸਾਰਾ ਕੁਛ ਮੈਨਸ਼ਨ ਨਹੀਂ ਕੀਤਾ ਜਾ ਸਕਦਾ, ਅਗਰ ਤੁਸੀਂ ਆਉਣਾ ਹੈ ਮੇਨ ਸਟ੍ਰੀਟ ਉੱਤੇ ਤਾਂ ਜ਼ਰੂਰ ਪਹੁੰਚੋ 10-6, ਔਰ ਸਿਰਫ ਟਿਊਜ਼ਡੇ ਨੂੰ ਬੰਦ ਆ, ਬਾਕੀ 10-6 ਤੁਸੀਂ ਆ ਸਕਦੇ ਹੋ। ਧੰਨਵਾਦ ਜੀ, ਥੈਂਕ ਯੂ ਸੋ ਮਚ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ, ਇਹ ਸਨ ਨਰੇਸ਼ ਸ਼ੁਕਲਾ ਜੀ ਮਦਰ ਇੰਡੀਆ ਤੋਂ।
कोई भी समान तुसी लेना है मदर इंडिया ते जाके आयो। बाकी इतर जड़े ने वो बहुत वधिया ने इन्हां कोल, एक तो होंगे ना कैमिकल मिला के बनाए हुए, छोटी शीशी है, रोल ऑन भी ने बिचों दे मूरे छोटी जी शीशी दे ते एक गेंद जी घूमती है वो तो आराम नाल लग जाती है, एक कढ़ के डक्का जिहा वह भी लाया जाए तो बस ज्यों ज्यों बॉडी वार्म अप हो ही जानी है त्यों त्यों वह जिहड़ा वह महकी जाता है। जिन्हें भी कलोनस ने जां परफ्यूम्स ने लेडीज़ लई कोशिश यही करनी है, सारे तुहानू पता ही है कि वह कपड़े ते नहीं लाने कदे भी, तो स्किन ते लाने तो पहला ये भी देखना स्किन नू तुहाडी नू अलर्जिक ना हो गर्दन दे नेड़े। ते स्प्रे आ जिहड़ा स्प्रे बहुत ज़्यादा हो जाता है, ये कंपनियां ने जिहड़ा स्प्रे एक पंप है उहदे चों बहुत ज़्यादा मात्रा आ जाती है, उहदी ओहो बद मात्रा आ जाती है, वो भी माड़ी है, बद लाया बंदे नू बेहोश करे वो भी माड़ा है। सो वो बेसिकली की करते ने जिहड़े फ्रांस दे विच जां तुसीं वधिया उत्थे परफ्यूम जिहड़े ने खास तौर पर जिहड़े असेंशियल ओयल बेस्ड भी बनाउंदे आ उहो उत्थे तां तुहाडे हिसाब नाल भी बना दिंदे आ, महंगा बहुत आपां बना दिंदे आ उह च ओयल बेस्ड आ वो बेस वैसे तो यह भी ओडी कलोन जी है वो कलोन मर्दा दी है तो परफ्यूम स्त्रियों का है, पर वो परफ्यूम म दे शब्द के नाल बंद भी बना देंगे है तो बड़ा ये पक्का नहीं है भी परफ्यूम तो कलोन अलग अलग वरती जाते, पर स्प्रे है जोड़ा वो बहुत है बड़ा है। सियाने जड़े की करते भी थोड़ा जहाँ तुम उन्होंने पूरा स्प्रे नहीं मारना, तुम उन्होंने गूठे तो या उंगल से दो तुप के सिट के फिर उन्होंने अपनी गर्दन पर बहुत ने जड़े गुट के अंदरले बन्ने लाते हैं, पर गर्दन तो पिछे तो गर्दन की घंटी वो सब तो बेस्ट है भी बंदा तुहाडी रेंज च होवे दो फुट ते तो तुहाडी सगंध उन्होंने आ जाए। इस्त्रियां दे थोड़े जे जड़े ने जिन्हें भी फ्रेगरेंसिस ने वह थोड़े जे वध ने किसियां दे कोई अड अड अपना शौक है, पर स्पाइसी जिन्हें ने जिदे च स्पाइसिस ने वह वधिया ने, सगंध जिहड़ी घट ही होवे जे तुहानू चढ़ गई मान लो भी तुहानू लग्या भी सिर घुमदा बस फिर ठीक नहीं है। इतर जिहड़े ने अतर भी कहिंदे ने, अतर जिहड़े ने वधिया ने बहुत, गुलाब बहुत वधिया जिहड़ा तुसीं लिया सकते हो शुक्ला जी कोलों, शाही गुलाब है इन्हां दे कोल इक बह जा ही है बस। फिर 900 नवा चक्या स्टूडियो स्लीपर कैलीफोर्निया टप्पण सारी 75 दे कर देईदा मीटर, पिछे मुड़ के नहीं कदे वेख्या जदों तुर पैंदे आ सलीनस तों लद के 6 घंटे सौने 1100 मील कढ के पेट्रो तों टैंकियां नासी कर लईदियां, कदे वेख्या नहीं रेट शिकागो मिशीगन पेंसल भी इन्हां असीं बनाता खेत, पहरेदार अणखां दे बगानी कदे ट्रक च चढ़ा के नहीं वेखी, जपजी साहब पिंदरपाल ते दया सिंह दिलबर चलदा मैस पूजा ला के ही नहीं वेखी, यूटा वाली हिल 55 ते चढ़दे आ चक के 80,000 पाउंड नूं, गेयर दे तेल अरगी चाह पी के खंगण नहीं देईदा ग्रे हाउंड नूं, 1:30 वज्जिया हुंदा जदों रात दा फेर उड़दी आ बूंदी, जदों अमरजोत कहिंदी आ तलवार मैं कलगी धरदी हां ते चमकीला वजाउंदा तूंबी, दुध घिओ दे शौकीआं सी मुल पता नहीं सानू दारू दे गलास दा, मसूरी वाले पेट्रो नाल साडा रिश्ता है 9 मास दा, कढ के पायलट की कॉफी ना जो खाने माड़ी जी डब्बी चो फिर पट होनी दा डोरिया उड़दा दी ना ओकलहामा दे एग्जिट 26 तो मोटिया दे मोटे डब्बिया वाले दुपट्टे चिट्टे कुर्तिया दे गीजे डालर ना डके गुट्टा ते मवाडो दियां घड़ियां ते पैरां च पराडा दे बूट, जे कोई ड्राइवर रखाउणा होया तां दसनी साडा इंग्लैंड वाले ना भी सूत आ, डालरां च खेडदे आ जट डालरां च एवें किते लक्कू ना जाणी, जे बी शनाइडर स्विफ्ट वाले साडा पाणी भरदे आ पाणी, लोकी डरते सत्तर ते जांदे नहीं कहिंदे हिल पैंदी आ हिल, पर असीं कई बार उत्थे जाके चिल कीती आ चिल, कौडी दे आशकां सी कौडी दे, सानूं पता नहीं कित्थों मिलदा क्रिकेट वाला बैट, पखड़े दे कंडे वांगू खुप्पी पई आ साडी हिक च कैट, असीं पोतां छीणियां मावां दे सिरे ते आके रिकॉर्डिंग जड़ी है वह घट गई, पर बहुत ज़्यादा वधिया रंडियाले दे शेयर ने, चढ़दी कला की गल है, पॉजिटिव एटीट्यूड की गल है, मुश्किलां भी ने 10-10 घंटे 11-11 घंटे
काम करना है, सौना घट टीम वालों का तो हूँ जड़ा है वो जद तुरदे है कहू ही है चलते ट्रक च कितने सौ होंगे मेहनत भी ने ते आनंद भी करते 99% सीधा चलाने वाले 1% गेड़े वाले 1% के नाल 99 की तशबीह कोई नहीं गेड़े गूड़े वाले दे भी इत्थे ही रह जाने ने किते नहीं जाने घबराओ ना कई बार लगता ही हुंदा देख के भी बहुत कमाल है पर बहुत चीज़ां जिहड़ियां तुहानू नहीं दिखदियां वो जिहड़ी पट्ठ पुजदी है उहदा बड़ा औखा एक गल एक कहानी तुहानू सुना के कहानी फिर अज दा टॉक शो शुरू करदे आ जिंदगी की है जिंदगी दे विच की होना है अज नू वेख के कई बार असी निराश हो जाने हंडोरस दे विच जिथे सिखां नू भेजण लगे सी अज तो 100 साल पहला संत तेजा सिंह उन्होंने जब फिर सानू दस्या भी नहीं नहीं ये नहीं कहानी है ये नहीं भेज सकते तुहानू साऊ जिहड़ा अज बहुत कुछ लगता ना उहदे लई घालना है साऊ जब सिंह भन्न होंदे आ तां साऊ हुंदा अगला मारन खान जिहड़ा मार खोड़ा है बलद जां सान है जब तक सिंघां दीआं टोपियां ते खड़कदी नहीं ना सत वाले सतपुरी वाली सुंब वाली जद तक नहीं हटदा हुंदा ये तो हुणे साऊ जिहा लगन लग्या क्योंकि आपां हरे वाई च आए हैं हंडोरस तो एक मां 3 साल की अपनी धी अपनी दादी को मां को छड़ के मतलब मां इन सामभी मेरा इतने नहीं सरना मैं चली अमरीका तू यदा ख्याल रखी मैं सैट करके फिर इनू सदूँ उत्थे बॉर्डर टप गई इलीगल यही देशों च ग्वाटामाला हंडोरस के पिछले दिन वाइस प्रेजिडेंट ने जाके दसिया कि ना आओ प्लीज़ डू नॉट कम हुण चलिया की होया काम जवाक जड़े 3 सालों के 4 सालों के 8 सालों के 10 सालों के उन्होंने बॉर्डर टपा के छाला मरा रहे हैं उधर नूं आउणा मैं सो ये माँ जड़ी जिहदा नाम ग्लेंडा बेल्स है ये आ गई आके सैटल हो गई रिफ्यूजी स्टेटस हले मिलिया नहीं रहण दी जगह मिल जाती है ये तो मतलब 13 लाख के केस बैकलॉग है तो साल ही लगते हैं 8-10 सालों जानू ब्याह बू करा लेंदे ने इत्थे बाल बच्चा पैदा हो जाता वो बहुत बड़ी मुश्किल दे विच इस समय जा रही है इत्थे दा बच्चे ताही ता जिहड़ा ट्रंप उन्हीं कह रहे सी भी जिहड़ा बच्चा भी इत्थे पैदा हो गया इलीगल दे वह भी बच्चे की कोई सिटीजन नहीं सो जद वह आके रहण लग गई तो घर बैठी है टैक्सस दे विच अपने तो दुपहर दियां खबरां देख रही है तो उन्होंने एक लाल हुडी पाई हुई है एमली अपनी धी राणी दिखी रो रही है जड़ी होया कि जदों इत्थे आ गई घरवाला पहला ही नखट्टू सी जवाक जमते खर्चा दिंदा नहीं सी तां वो अपनी धी नूं इस दी मां दे कोलों अपनी नानी कोलों धक्के नाल लै गया धक्के नाल लै गया कॉन्टैक्ट चो है सी इत्थे बैठी वीडियो कॉल कर दी देखदी अपनी धी नूं दूजी जगह जद उहदे घरवाले ने विआह करा लिया कुड़ी नूं लै गए तां कुड़ी ने दस्सिया वी मैं बहुत औखी हां मां इत्थे खुश नहीं सी अखीर एक दिन प्यो ने की किया वो कहता भी चल तेरी माँ को मैं भेजा हूँ 9 वरिया की पता भी मेरे मैं अपनी माँ को किमें चली हाँ लिया के मैक्सीको तो बॉर्डर टपा के छाल मराती पुलिस ने फड़ ली रो रही है भी मेरी मदर जरा फोन सी कोई वह भी खो गया कि मेरी माँ का आ नौ है वो करली जड़े ने बाल ने स्ट्रेट भी कर लेंदे वो बुल दे विच छल्ला पाया होया तो कुदरती माँ घर च बैठी अपनी जिहड़ा गवर्नमेंट ने घर दिता है इत्थे विआह करा के 2 धीआं होर ने वो देख रहे भी आ तां मेरी धी बैठ खड़ी है उन्हूं नहीं पता भी मेरे अमरीका च आ गई वह पर सिस्टम देखो फिर किवें काम करदा उन्हें वेख के जदे इमीग्रेशन वालेयां नूं फोन किया भी मेरी धी है यह 35 दिनां दा प्रोसैस आ बच्चों लियांदे आ लिया के चैक करदे आ चैक करन तो बाद फिर उन्होंने सोशल जिहड़ा हाउसिंग जे ते वो उहदे विच उन्होंने भेज दिंदे आ ज़्यादातर वो बच्चे वो ने जिन्हां दे मापे पहलां आ गए इत्थे बच्चे छड्डे आंदे जिवें एमली आई है तो उहदी मां छड्ड के आ गई
गरीबी जिहड़ी भुख की है ये मैं तुसीं समझो। फिर जदों देख ली 35वें दिन वो धी माँ नूं अपने नूं मिल गई ते जवाक इन्ने आ रहे ने हर महीने मार्च दे विच 19,000 जवाक जिहड़े ने वो मैक्सीको तो कंध टपाते कोई 4 साल का कोई 3 साल का कोई 10 साल का कोई 8 साल का 17,500 अप्रैल च मतलब तुसी देख रहे हो उन्होंने जां तां मापे पहला आ गए इलीगल जां उन्हां दा कोई क्लोज रैलेटिव अगला मापा कहिंदा चल असीं तां भुख नाल सार लांगे तुसीं चलो बॉर्डर टपा देंदे आ। सो इह इक हैप्पी एंडिंग होई बहुत वड्डियां खबरां ने अज दोनों मावां तीआं खुश ने एयरपोर्ट ते जद आस्टन दे वर्गस्टॉर्म इंटरनेशनल एयरपोर्ट ते उह लिया के लाही ती ते जफ्फियां पा के फोटोआं खिच्चियां लोक रो रहे सी एयरपोर्ट ते। हुण जिहड़ी मैं गल तुहाडे नाल करनी आ उह ये है कि अपने आप नूं अमीर किवें समझणा। हुण सुणियो ख्याल दे नाल मेरी गल जिन्ने भी अपने आप ते फिर इहनूं लागू करियो। इस समय 7.8 अरब गिणती है दुनिया की 7.8 बिलियन दुनिया के 780 करोड़ लोग वसदे आ जी। हुण मैं सीधा तुहानूं समझाउण लई जे 780 करोड़ां नूं आपां इह समझ लईए भी 100 बंदे ने जी, इह मतलब 78 करोड़ पिछे एक बंदा ला लईए आपां 780 करोड़ 7.8 बिलियन अज की पॉपुलेशन है उन्होंने 100 बंदियां च रख लो वो 100 बंदियां दे अंकड़े की ने। उन्हां सौवां दे विचों 11 यूरप च ने 5 नॉर्थ अमेरिका च ने 9 साउथ अमेरिका च ने 15 अफ्रीका च ने 60 एशिया च ने। सो 78 करोड़ नूं तुसीं उहदे नाल गुणा करी चलो बसों का पता लग जाओ। अच्छा अगे चलो उन्हां च 49 सौवां दे विचों पिंडां च रहिंदे आ 51 शहरां दे विच ते टाउनां दे विच कस्बियां च रहिंदे आ। हुण देखियो बई तुसीं कित्थे हो अपने आप नूं फिट करी चलो। 77 दे कोल घर है दुनिया दे विच 77% लोकां कोल घर है मतलब 500 करोड़ दे कोल घर है ते 23 दे कोल घर नहीं है 200 करोड़ बंदे कोल घर नहीं है। हुण देखियो तुहाडे कोल की है घर मतलब छत 21 जिहड़े ने ओह रज के खांदे ने 63 जिहड़े ने 21 जिहड़े वधिया खांदे ने 63 जिहड़े ने सौआं चों ओह रज के खांदे ने 15 जिहड़े ने ओह अध भुखे सौंदे ने। उहनां चों 1% सौआं चों 78 करोड़ बंदा लोको 78 करोड़ बंदा एक खाना खा के दूजे खाने तक नहीं उहदे तो जा हुंदा सवेर वाला खा लिया तो दुपहर वाला नहीं मिलता उन्हां नूं 100 दे विचों। तुसीं एक बंदे नूं 780 करोड़ दे विचों 7-8 करोड़ बंदा जिहड़ा ओह दूजा उहनूं खाना नहीं मिलता देख लो हिसाब। ते हर रोज़ दी जिंदगी जीवन दा खर्च अद्धे लोकां दा 350 करोड़ दे कोल 100 रुपये दिहाड़ी दा 120 रुपये ने 2 US डॉलर 87 दे कोल साफ पीण वाला पानी 780 करोड़ दे विचों 87% कोल 600 करोड़ ला लो 13 दे कोल साफ पीण वाला पानी नहीं है 75 दे कोल मोबाइल फोन ने 100 चों 25 दे कोल मोबाइल फोन नहीं है 30 दे कोल इंटरनेट एक्सेस है 17 दे कोल कोई भी कंडीशन नहीं ऑनलाइन जान लई 780 करोड़ दे विचों 7% 100 चों 7% 5 करोड़ बंदियां दे कोल यूनिवर्सिटी की डिग्री है 9300 दे विचों कॉलेज नहीं गए। हुण अपने आप नूं झाकी चलो कित्थे खड़े हो तुसीं 83 पढ़ सकते ने 100 चों
मतलब 780 ਦੇ ਕਰੋੜ ਦੇ ਵਿੱਚੋਂ 83% ਪੜ੍ਹ ਸਕਦੇ ਨੇ, 17% ਅਨਪੜ੍ਹ ਨੇ, 100 ਬੰਦਾ ਜੇ ਆਪਾਂ 780 ਦੇ ਉਹਦੇ ਚੋਂ 100 ਬੰਦਿਆਂ ਦੇ ਵਿੱਚੋਂ 780 ਕਰੋੜ ਨੂੰ 7.8 ਬਿਲੀਅਨ ਨੂੰ 100 ਬੰਦਿਆਂ 'ਚ ਕਨਵਰਟ ਕਰਤਾ, ਉਹਦੇ 'ਚੋਂ 33 ਕ੍ਰਿਸਚੀਅਨ ਨੇ, 22 ਮੁਸਲਿਮ ਨੇ, 14 ਹਿੰਦੂ ਨੇ, 7 ਬੁੱਧਿਸਟ ਨੇ, 12 ਹੋਰ ਰਿਲੀਜਨ ਨੇ, 12 ਜਿਹੜੇ ਨੇ ਉਹਨਾਂ ਦਾ ਕੋਈ ਧਰਮ ਨਹੀਂ। ਹੁਣ ਸੁਣਿਓ, 100 ਦੇ ਵਿੱਚੋਂ 26 ਨੇ ਜਿਹੜੇ ਸਿਰਫ 14 ਸਾਲ ਦੀ ਉਮਰ ਤੱਕ ਜਿਉਂਦੇ ਨੇ, ਸਿਰਫ 100 ਦੇ ਵਿੱਚੋਂ 26, 780 ਕਰੋੜ ਦੇ ਵਿੱਚੋਂ 26%, ਅਤੇ 66 ਨੇ ਜਿਹੜੇ 15 ਤੋਂ 64 ਸਾਲ ਦੀ ਉਮਰ 'ਚ ਜਿਉ ਲੈਂਦੇ ਨੇ, ਅਤੇ 8 ਨੇ, ਪਹਿਲਾਂ ਤਾਂ 66 ਦੇ ਵਿੱਚ ਆ ਜਾਓ ਕਿਸਮਤ ਵਾਲਿਓ, ਅਤੇ ਜਿਹੜਾ 65 ਟੱਪ ਗਿਆ ਉਹ ਹੱਥ ਘੁਮਾ ਕੇ ਆਪਣੇ ਮੋਢੇ 'ਤੇ ਮਾਰਿਓ, ਉਹ 8 ਨੇ, ਸਿਰਫ 8%। 100 ਦੇ ਵਿੱਚੋਂ 8 ਬੰਦੇ ਨੇ ਜਿਹੜੇ 65 ਸਾਲ ਤੋਂ ਉੱਪਰ ਜਿਉਂਦੇ ਨੇ, ਜਿਹੜਾ ਅੱਜ ਕੋਈ 69 ਦਾ, ਕੋਈ 70 ਦਾ, ਕੋਈ 71 ਦਾ, ਕੋਈ ਜਿੰਮ ਜਾਣ ਦੀ ਤਿਆਰੀ 'ਚ, ਕੋਈ ਸੁੱਤਾ ਹੁਣ ਉੱਠਿਆ ਚਾਹ ਪੀ ਰਿਹਾ, ਉਹ ਤਿਆਰੀ ਕਰ ਰਿਹਾ, ਉਹ ਸਿਰਫ 8 ਨੇ। ਜੇ ਤੁਹਾਡੇ ਕੋਲ ਆਪਣਾ ਘਰ ਹੈ, 3 ਸਮੇਂ ਦਾ ਖਾਣਾ ਹੈ, ਪੀਣ ਨੂੰ ਸਾਫ ਪਾਣੀ ਹੈ, ਮੋਬਾਈਲ ਫੋਨ ਹੈ, ਇੰਟਰਨੈਟ ਹੈ, ਕਾਲਜ ਗਏ ਹੋ, ਤਾਂ ਤੁਸੀਂ 7% ਕੈਟੇਗਰੀ 'ਚੋਂ ਆਉਂਦੇ ਹੋ। 780 ਕਰੋੜ ਦੇ ਵਿੱਚੋਂ 7% ਹੋ ਤੁਸੀਂ। 55 ਕਰੋੜ ਹੋ ਤੁਸੀਂ ਜਿਹਨਾਂ ਕੋਲ ਆਹ ਕੁਛ ਹੈ, ਅਤੇ ਜਿਹੜੇ ਤੁਸੀਂ ਸੁਣਦੇ ਹੋ ਤੁਸੀਂ 55 ਕਰੋੜ 'ਚੋਂ ਆਉਂਦੇ ਹੋ, ਜਿੱਥੇ ਵੀ ਮੈਨੂੰ ਸੁਣਦੇ ਹੋ ਪੰਜਾਬੀ। 2 ਲੱਖ ਅਸੀਂ ਲੋਅਰ ਮੇਨਲੈਂਡ 'ਚ ਹਾਂ, ਉਹਦੇ 'ਚੋਂ ਜਿੰਨੇ ਵੀ ਸੁਣਦੇ ਹੋ, 7% ਦੀ ਕੈਟੇਗਰੀ 'ਚ ਜ਼ਿਆਦਾਤਰ ਆਪਾਂ ਆਉਂਦੇ ਹਾਂ। 100 ਬੰਦਿਆਂ ਦੇ ਵਿੱਚੋਂ 8 ਬੰਦੇ ਨੇ ਜਿਹੜੇ 65 ਸਾਲ ਦੀ ਉਮਰ ਤੱਕ ਜਿਉਂਦੇ ਨੇ, ਜਿਹੜੇ 65 ਸਾਲ ਤੋਂ ਉੱਪਰੋਂ ਤੁਸੀਂ ਹੁਣੇ ਹੱਥ ਜੋੜ ਕੇ ਤੁਰੇ ਜਾਂਦੇ, ਸਟੇਅਰਿੰਗ ਨਾ ਛੱਡਿਓ, ਦਾਤੇ ਨੂੰ ਕਿਹਾ ਸ਼ੁਕਰ ਆ ਸੱਚੇ ਪਾਤਸ਼ਾਹ ਮੈਂ ਤਾਂ 100 ਚੋਂ 8 'ਚ ਆਉਣਾ, ਅਤੇ 7 'ਚ ਆਉਂਦੇ ਹੋ ਜਿਹਦੇ ਸਿਰ 'ਤੇ ਛੱਤ ਹੈ, ਜਿਹਦੇ ਕੋਲ 3 ਸਮੇਂ ਦਾ ਖਾਣਾ ਹੈ, ਜਿਹਦੇ ਕੋਲ ਸਾਫ਼ ਪਾਣੀ ਹੈ, ਜਿਹਦੇ ਕੋਲ ਮੋਬਾਈਲ ਫੋਨ ਹੈ, ਜਿਹਦੇ ਕੋਲ ਇੰਟਰਨੈੱਟ ਹੈ, ਜਿਹੜਾ ਕਾਲਜ ਗਿਆ ਜਾਂ ਉਹਦੇ ਘਰ ਦੇ ਵਿੱਚੋਂ ਕੋਈ ਕਾਲਜ ਗਿਆ, ਉਹ 7% ਹੈ। ਜੇ 64 ਸਾਲ ਦੀ ਉਮਰ 'ਤੇ ਤੋਂ ਪਹਿਲਾਂ 92 ਬੰਦੇ ਨੇ ਜਿਹੜੇ 64 ਸਾਲ ਦੀ ਉਮਰ 'ਚ ਰੁਖਸਤ ਹੋ ਜਾਂਦੇ ਨੇ, 92 ਨਵੇਂ ਆ ਜਾਂਦੇ ਨੇ, ਆਲਰੇਡੀ ਬਲੈਸਡ ਹੋ ਤੁਸੀਂ ਜੇ 64 ਸਾਲ ਦੀ ਉਮਰ ਤੋਂ ਪਹਿਲਾਂ ਨਹੀਂ ਮਰੇ, ਅਤੇ ਜੇ 15 ਤੋਂ 64 ਤੱਕ ਜਿਉਂ ਹੋ ਤਾਂ 66 ਹੋ ਤੁਸੀਂ, ਬਹੁਤ ਕਿਸਮਤ ਵਾਲੇ ਹੋ। ਆਪਣਾ ਖਿਆਲ ਰੱਖੋ ਅਤੇ ਜ਼ਿੰਦਗੀ ਜਿਉਂ। 604-204-0600 'ਤੇ ਹੁਣ ਫੋਨ ਕਰਕੇ ਦੱਸਿਓ ਕਿੱਥੇ ਕੁ ਖੜ੍ਹੇ ਹੋ, ਕਿੰਨੀ ਕੁ ਕਿਹੜੀ ਕੈਟੇਗਰੀ 'ਚੋਂ ਆ, ਅਤੇ ਖੁਸ਼ੀ ਕਿੰਨੀ। ਲਓ ਜੀ ਹੁਣ ਦੱਸਿਓ ਵੀ ਕੈਟੇਗਰੀ ਕਿਹੜੀ 'ਚੋਂ ਆਉਂਦੇ ਹੋ। ਫੋਨ ਜਿਹੜੇ ਮੈਸੇਜ ਆਏ ਨੇ, ਸਭ ਤੋਂ ਪਹਿਲਾਂ ਗਗਨਦੀਪ ਸਿੰਘ ਚੌਹਾਨ ਉਹਨਾਂ ਦੇ ਗ੍ਰੀਨਵੁੱਡ ਤੋਂ, ਬਾਈ ਜੀ ਆਈ ਐਮ ਵਰਕਿੰਗ ਏ ਸ਼ਿਫਟ ਟੂਡੇ, ਕੈਂਟ ਕਾਲ ਬਟ ਆਈ ਐਮ ਵੈਰੀ ਬਲੈਸਡ ਵਿਦ ਐਵਰੀ ਵਨ ਐਵਰੀਥਿੰਗ, ਪਹਿਲੇ ਨੰਬਰਾਂ 'ਚ ਆਉਣਾ, ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ। ਆ ਗਿਣਤੀ ਦੇਖਿਓ ਕਿੰਨੀ ਹੈ। ਗਿੱਲ ਸਾਹਿਬ ਕਹਿੰਦੇ ਨੇ, ਗਿੱਲ ਸਾਹਿਬ ਵੈਰੀ ਲੱਕੀ ਟੂ ਹੈਪੀ ਸੋ ਬਲੈਸਡ। ਸੋ ਇਹ ਆ ਜਿਹੜੀ ਕਹਾਣੀ, ਇਸ ਤੋਂ ਪਤਾ ਲੱਗਦਾ ਕਿ ਜ਼ਿੰਦਗੀ ਕਿੰਨੀ ਖੂਬਸੂਰਤ ਹੈ, ਜ਼ਿੰਦਗੀ ਦੇ ਵਿੱਚ ਕਿਹੜੇ ਕੈਟੇਗਰੀ ਦੇ ਵਿੱਚ ਤੁਸੀਂ ਆਉਂਦੇ ਹੋ। ਸਿਰਫ 7% ਲੋਕ ਨੇ ਦੁਨੀਆ ਦੇ ਵਿੱਚ 7.8 ਬਿਲੀਅਨ ਦੇ ਵਿੱਚੋਂ ਜਿਨ੍ਹਾਂ ਦੇ ਕੋਲ ਛੱਤ ਹੈ, ਜਿਨ੍ਹਾਂ ਨੂੰ 3 ਸਮੇਂ ਦਾ ਖਾਣਾ ਹੈ, ਜਿਨ੍ਹਾਂ ਕੋਲ ਸਾਫ਼ ਪਾਣੀ ਹੈ, ਜਿਨ੍ਹਾਂ ਕੋਲ ਮੋਬਾਈਲ ਫੋਨ ਹੈ, ਜਿਨ੍ਹਾਂ ਕੋਲ ਇੰਟਰਨੈੱਟ ਹੈ, ਜਿਹੜੇ ਕਾਲਜ ਨੂੰ ਗਏ ਨੇ, ਬਸ 780 ਕਰੋੜ ਦੇ ਵਿੱਚੋਂ 56 ਕਰੋੜ ਲੋਕ ਨੇ, ਅਤੇ ਸਿਰਫ 7% ਨੇ ਜਿਹੜੇ 64 ਸਾਲ ਦੀ ਉਮਰ ਤੋਂ ਉੱਪਰ ਜਿਉਂਦੇ ਨੇ। ਜੇ ਅੱਜ ਤੁਸੀਂ 65 ਦੇ ਹੋ, 66 ਦੇ ਹੋ, ਆਪਣਾ ਹੱਥ ਘੁਮਾ ਕੇ ਮੋਢੇ 'ਤੇ ਫੇਰੋ, ਤੁਸੀਂ ਕਿਸਮਤ ਵਾਲੇ ਹੋ, 100 'ਚੋਂ 8 ਬੰਦੇ ਹੋ ਜਿਹੜੇ 65 ਸਾਲ ਤੋਂ ਉੱਪਰ ਜਿਉਂਦੇ ਹੋ। 15 ਤੋਂ 64 ਤੱਕ ਸਿਰਫ 66 ਜਿਉਂਦੇ ਨੇ, 66% 15 ਤੋਂ 64 ਸਾਲ ਤੱਕ ਜਿਉਂਦੇ ਨੇ, ਅਤੇ 26 ਸਿਰਫ 14 ਸਾਲ ਤੱਕ ਜਿਉਂਦੇ ਨੇ। ਸਰਾਰ ਮੁਕੰਦ ਸਿੰਘ ਗਿੱਲ ਜੀ, ਤੁਸੀਂ ਏਅਰ ਤੇ ਹੋ, ਲਾਈਨ ਨੰਬਰ 1। ਗਿੱਲ ਸਾਹਿਬ ਬਹੁਤ ਸਤਿਕਾਰ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਤੁਸੀਂ ਜਿਹੜਾ ਵੇਰਵਾ ਦਿੱਤਾ ਬਹੁਤ ਵਧੀਆ ਹੈ, ਤੇ ਪਰਮਾਤਮਾ ਦੀ ਕਿਰਪਾ ਨਾਲ ਧੰਨਵਾਦ ਕਰਦੇ, ਹੱਥ ਜੁੜੇ ਹੋਏ ਪਰਮਾਤਮਾ ਅੱਗੇ। ਦੋਨੋਂ ਮੈਂ ਤੇ ਸਰਦਾਰ ਜੀ 80 ਸਾਲ ਦੇ ਹੋ ਚੱਲੇ ਹਾਂ, ਤੇ ਕੋਈ ਇਹੋ ਜਿਹੀ ਘਾਟ ਨਹੀਂ
ਜਿਹੜੀ ਚੀਜ਼ ਦੀ ਕੋਈ ਨਾ ਹੋਵੇ ਘਰ ਦੇ ਵਿੱਚ। ਮੈਂ ਤੁਹਾਡੇ ਰਾਹੀਂ ਇੱਕ ਚੀਜ਼ ਕਹਿਣਾ ਚਾਹੁੰਦਾ, ਜਿਹੜੇ ਇਸ ਕੈਟਾਗਰੀ 'ਚ ਆਉਂਦੇ ਆ ਵੀ ਜਿੱਥੇ ਆਪਾਂ ਨੂੰ ਰੱਬ ਨੇ ਉਮਰ ਦੇ ਨਾਲ ਨਾਲ ਸਾਰੀਆਂ ਸਹੂਲਤਾਂ ਦਿੱਤੀਆਂ, ਖਾਣਾ 3 ਵਜੇ ਖਾ ਲਓ, 4 ਵਜੇ ਖਾ ਲਓ, ਜਿਹੜੀ ਚੀਜ਼ ਨੂੰ ਜੀ ਕਰਦਾ ਮਿਲਦਾ, ਉੱਥੇ ਆਪਾਂ ਇੱਕ ਮੇਰੇ ਹੱਥ ਬੰਨ ਕੇ ਬੇਨਤੀ ਹੈ, ਜਿਹੜੇ ਇਸ ਕੈਟਾਗਰੀ 'ਚ ਆਉਂਦੇ, ਜਿਹੜੇ ਪਰਮਾਤਮਾ ਨੇ ਸਾਨੂੰ ਦੇਣ ਯੋਗ ਕੀਤਾ ਹੈ, ਕਿ ਆਓ ਆਪਾਂ ਕਮ ਸੇ ਕਮ ਲੋੜਵੰਦਾਂ ਨੂੰ ਇੰਡੀਆ ਦੇ ਵਿੱਚ ਜਾਂ ਹੋਰ। ਮੈਂ ਇੱਕ ਮਿੰਟ ਆਪਣਾ ਮੇਰਾ ਰੁੱਖ ਬਦਲਿਆ ਤੁਹਾਡਾ ਗੱਲ ਸਭ ਪ੍ਰੋਗਰਾਮ ਸੁਣ ਕੇ, ਕਿ ਮੈਂ ਪਰਸੋਂ ਚੌਥੇ ਵੀ ਜਦੋਂ ਜਿਹੜੇ ਸਾਡੇ ਸਿੱਖ ਫੌਜੀਆਂ ਨੇ ਬਾਰਕਾਂ ਛੱਡੀਆਂ ਸੀ, ਉਹਦੇ ਤੋਂ ਮੈਂ ਮਨ ਬਣਾਇਆ, ਮੈਂ ਇਹ ਕਿਹਾ ਕਿ ਬਾਘਾ ਪੁਰਾਣਾ ਬਲਾਕ ਤੇ ਨਿਹਾਲ ਸਿੰਘ ਵਾਲਾ ਬਲਾਕ ਮੈਨੂੰ ਲਿਸਟਾਂ ਭੇਜੋ, ਮੈਂ ਆਪਣੇ ਵੱਲੋਂ ਹਰੇਕ ਮਹੀਨੇ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੂੰਗਾ, ਤੇ ਮੈਂ ਇਹ ਬੇਨਤੀ ਕਰਦਾ ਤੁਹਾਡੇ ਰਾਹੀਂ, ਆਓ ਜੀ ਆਪਾਂ ਕਰਦੇ ਵੱਧ ਤਾਂ ਹਰੇਕ ਨੀ ਕਰੋ, ਪਰ ਕਮ ਸੇ ਕਮ ਜਿਨ੍ਹਾਂ ਨੇ ਧਰਮ ਦੀ ਬਾਬਤ ਬਾਰਕਾਂ ਛੱਡੀਆਂ ਉਹਨਾਂ ਲਈ ਆਓ ਭਾਅ, ਜਿੰਨਾ ਵੀ ਕੁਛ ਕਰ ਸਕਦੇ ਕਰੀਏ। ਔਰ ਮੇਰਾ ਇੱਕ ਜ਼ਰੂਰ, ਮੈਂ ਕੋਸ਼ਿਸ਼ ਤਾਂ ਕਰੂੰਗਾ ਸਾਰਾ ਮੋਗਾ ਜ਼ਿਲ੍ਹਾ ਦੀ, ਤੇ ਨਹੀਂ ਮੈਂ ਜ਼ਰੂਰ 2 ਬਲਾਕਾਂ ਲਈ ਤਾਂ ਡਟ ਕੇ ਆਪ ਜਾ ਕੇ ਜਿੱਦੇ ਜਾਂ ਹਾਲਾਤ ਠੀਕ ਹੋ ਗਏ, ਇਕੱਲੇ ਇਕੱਲੇ ਪਿੰਡ ਪਿੰਡ ਫੌਜੀ ਲਿਸਟ ਲੈ ਕੇ, ਜੇ ਕਿਸੇ ਨੂੰ ਵਿਆਹ ਦੀ ਲੋੜ ਹੈ ਵਿਆਹ ਵਾਸਤੇ, ਕਿਸੇ ਨੂੰ ਇਕੱਲੀ 5-7 ਹਜ਼ਾਰ ਮਹੀਨੇ ਦਾ ਲੋੜ ਹੈ ਉਹ ਕਰਨ ਵਾਸਤੇ, ਆਪਾਂ ਧੰਨਵਾਦ ਪਰਮਾਤਮਾ ਇਸ ਰੂਪ 'ਚ ਕਰੀਏ। ਗਿੱਲ ਸਾਹਿਬ ਤੁਹਾਡਾ ਬਹੁਤ ਧੰਨਵਾਦ। ਗਿੱਲ ਸਾਹਿਬ ਧੰਨਵਾਦ ਜੀ, ਮੈਂ ਕੋਸ਼ਿਸ਼ ਕਰਾਂਗਾ, ਬਹੁਤ ਲੰਮੀ ਗਿਣਤੀ ਹੈ, ਲਿਸਟ ਹੈ ਉਹਨਾਂ ਦੀ ਯੋਧਿਆਂ ਦੀ, ਅਤੇ ਮੈਂ ਘੱਲਾਂਗਾ ਤੁਹਾਡੇ ਤੱਕ। ਜੈਰੀ ਬਰਾੜ ਪ੍ਰੋਗਰਾਮ ਦੇ ਸਪੋਂਸਰ 604-700-7288-99, ਬੈਸਟ ਡੀਲ ਔਨ ਬੈਸਟ ਰੇਟਸ, ਰੈਜੀਡੈਂਸ਼ਲ ਕਮਰਸ਼ੀਅਲ ਕੰਸਟਰਕਸ਼ਨ ਮੌਰਗੇਜ, ਜੈਰੀ ਬਰਾੜ 604-762-8889। ਸਰਦਾਰ ਜਗਜੀਤ ਸਿੰਘ ਜੀ ਲਾਈਨ ਨੰਬਰ 2। ਹਾਂਜੀ ਗਿੱਲ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਰਾੜ ਸਾਹਿਬ। ਆਪਣੇ ਤਾਂ ਹੁਣ ਕੈਟਾਗਰੀ ਵਧੀ ਆ ਗਈ, ਪਰ ਵੈਸੇ ਮੇਰਾ ਵਿਚਾਰ ਇਹ ਸੀਗਾ ਵੀ ਜਿਹੜਾ ਸਬਰ ਸੰਤੋਖ ਵਾਲਾ ਬੰਦਾ ਉਹ ਵੱਧ ਅਮੀਰ ਹੁੰਦਾ। ਹਾਂਜੀ ਸਬਰ ਵਾਲੀ ਉਹ ਗੱਲ ਹੈ, ਸਬਰ ਵਾਲੀ ਉਹ ਗੱਲ ਹੈ, ਜਾਂ ਤੁਹਾਨੂੰ ਸਬਰ ਚ ਹੀ ਹੋ ਖੁਸ਼ੀ ਵੀ ਤਾਂ ਹੀ ਹੈ। ਹਾਂਜੀ ਹਾਂਜੀ, ਤੇ ਹੋਰ ਇੱਕ ਸਰਵੇ ਕਰਾ ਕੇ ਵੇਖੋ ਵੀ ਦੁਨੀਆ ਚ ਲਾਲਚੀ ਬੰਦੇ ਕਿਹੜੀ ਕਿੰਨੇ ਕਰ, ਇਹ ਵੀ ਲੱਭ ਲੈਂਦੇ ਆ। ਹਾਂਜੀ, ਕਿਤੇ ਫਿਰ ਇਹ ਰਿਪੋਰਟ ਸੁਣਾਂਗੇ ਤੁਹਾਡੀ। ਧੰਨਵਾਦ ਜੀ, ਧੰਨਵਾਦ ਬਰਾੜ ਸਾਹਿਬ। ਲੈ ਜੀ ਮਸਾਜ ਚੇਅਰ ਹਰਪਿੰਦਰ ਕੌਰ ਗਰੇਵਾਲ 7789291391, ਤੁਸੀਂ ਮਸਾਜ ਚੇਅਰ ਲੈਣੀ ਹੈ, ਬੋਡੀ ਥੱਕ ਜਾਂਦੀ ਹੈ, ਸਰੀਰ ਥੱਕ ਜਾਂਦਾ, ਰਾਤ ਨਾ ਆਉਂਦੇ ਹੋ, ਮਸਾਜ ਚੇਅਰ 'ਤੇ ਬਹਿ ਕੇ ਮਸਾਜ ਤੁਹਾਡੀ ਕੁਰਸੀ ਨੇ ਕਰ ਦੇਣੀ ਹੈ, ਬਟਨ ਨੱਪਣਾ ਬਸ। ਚੱਕਵਾਂ ਜਿਹੜੀ ਇਕੱਲੀ ਇਕੱਲੀ ਮਸਾਜ ਵਾਲਾ ਗਰਦਨ ਦਾ, ਮੋਢੇ ਦਾ, ਗੋਡੇ 'ਤੇ ਘੁੰਮਦਾ, ਇੱਕ ਚੱਪਣੀ 'ਤੇ ਫਿੱਟ ਹੁੰਦਾ, ਕਰ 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 ਐਂ ਮੂਹਰੇ ਘੁੰਮਦਾ, 7789293191। ਪਰ ਬਟਨ ਉਹੀ ਨੱਪਣੇ ਹੈ ਜਿਹੜੇ ਉਹਨੇ ਦੱਸੇ ਆ। ਕਈ ਵਾਰ ਬੰਦਾ ਆਨੰਦ 'ਚ ਆ ਕੇ ਕੋਈ ਹੋਰ ਬਟਨ ਵੀ ਨੱਪ ਬਹਿੰਦਾ, ਇਹ ਖਿਆਲ ਰੱਖਣਾ। ਗੋਇਲ ਸਾਹਿਬ ਹੱਥਾਂ ਨਾਲ ਬੰਦੇ ਨੂੰ ਸਹੀ ਕਰ ਦਿੰਦੇ ਆ। ਗੋਇਲ ਸਾਹਿਬ ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਦੇਖੋ ਜੀ, ਛਤਰਾਂ ਦੇ ਹੋ ਗਏ ਬੱਲਾ, ਇਸ ਕਰਕੇ ਪਤਾ ਨੀ ਹੁਣ 7ਵੇਂ 'ਚ ਆਉਣੇ ਕਿ 8ਵੇਂ 'ਚ ਆਉਣੇ ਆ, ਪਰ ਇਹ ਹੈ ਕਿ ਪਰਮਾਤਮਾ ਦੀ ਇੰਨੀ ਮਿਹਰ ਹੈਗੀ ਹੈ ਕਿ ਸਭ ਤੋਂ ਵੱਡੀ ਜਿਹੜੀ ਖੁਸ਼ੀ ਮੈਨੂੰ ਇਹ ਹੁੰਦੀ ਹੈ ਕਿ ਜਿਹੜੇ ਲੋਕਾਂ ਦਾ ਆਸ਼ੀਰਵਾਦ ਮੈਨੂੰ ਮਿਲਦਾ, ਬਹੁਤ ਵੱਡੀ, ਲੋਕਾਂ ਨੂੰ ਆਰਾਮ ਆਉਂਦਾ ਜਾਂ ਉਹ ਜਿਹਦੇ 'ਤੇ ਮੇਰੇ ਕੋਲ ਆ ਕੇ ਇਸੇ ਚਰਨ ਪਾਉਂਦੇ ਆ, ਮੈਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਪਰਮਾਤਮਾ ਤੋਂ ਪਹਿਲਾਂ ਵੀ ਜਿਹੜੇ ਲੋਕ ਆਉਂਦੇ ਆ ਔਰ ਆਸ਼ੀਰਵਾਦ ਦਿੰਦੇ ਹੈਗੇ, ਇਸ ਤੋਂ ਵੱਡੀ ਹੋਰ ਕੋਈ ਕਮਾਈ ਨਹੀਂ ਹੈ ਮੇਰੀ। ਸਭ ਤੋਂ ਵੱਡੀ ਕਮਾਈ ਮੇਰੀ ਇਹੀ ਹੈ ਜਿਹੜੇ ਲੋਕ ਆਉਂਦੇ ਆ ਔਰ ਹਮੇਸ਼ਾ ਇਹੀ ਆਸ਼ੀਰਵਾਦ ਦਿੰਦੇ ਆ ਵੀ ਤੁਸੀਂ ਜਿਉਂਦੇ ਰਹੋ ਜੀ, ਔਰ ਮੈਂ ਵੀ ਇਹੀ ਕਹਿੰਦਾ ਤੁਸੀਂ ਜਿਉਂਦੇ ਰਹੋ ਜੀ, ਖੁਸ਼ ਰਹੋ, ਪਰਮਾਤਮਾ ਤੁਹਾਨੂੰ ਖੁਸ਼ ਰੱਖੇ। ਬਿਲਕੁਲ, ਇਹ ਸਭ ਤੋਂ ਵੱਡੀ ਕਮਾਈ ਹੈ ਜੀ। ਥੈਂਕ ਯੂ ਗੋਇਲ ਸਾਹਿਬ, ਥੈਂਕ ਯੂ, ਥੈਂਕ ਯੂ ਜੀ। ਖੜੀਆਂ ਲੱਤਾਂ ਗੋਇਲ ਸਾਹਿਬ ਗਿੱਟੇ ਤੋਂ ਨੱਪ ਕੇ ਲਿਜਾਂਦੇ, ਉੱਪਰ ਨੂੰ ਪਤਾ ਨਹੀਂ ਕਿਹੜੀ ਚੀਜ਼ ਕਿਵੇਂ ਨੱਪਦੇ ਆ, ਪਰ ਬੰਦਾ ਸੂਤ ਕਰ ਦਿੰਦੇ ਆ। 604-507-8010 ਬਜ਼ੁਰਗ ਨੇ, 76 ਸਾਲ ਦੇ ਨੇ, ਪਰ ਕਈ ਵਾਰ ਬਹੁਤ ਬੰਦੇ ਆ ਜਾਂਦੇ, ਥੱਕ ਵੀ ਜਾਂਦੇ ਨੇ, ਦੂਜੇ ਦਿਨ ਜਾਇਆ ਕਰੋ, ਇੱਕ ਪੈਸਾ ਨਹੀਂ ਲੈਣਾ ਕਿਸੇ ਤੋਂ, ਚਾਹ ਵੀ ਕੋਲੋਂ ਪਿਲਾਉਂਦੇ ਆ, ਇਹ ਆ ਸੇਵਾ। ਟਾਇਲ ਮਾਰਟ 4 ਲੋਕੇਸ਼ਨਾਂ, 6245-202 ਸਟਰੀਟ ਲੈਂਗਲੀ, 129-90-80 ਐਵਨਿਊ ਯੂਨਿਟ ਨੰਬਰ 5 ਸਰੀ, ਯੂਨਿਟ 3-34252 ਮਾਰਸ਼ਲ ਰੋਡ ਐਬਸਫੋਰਡ, ਯੂਨਿਟ 100-4903-99 ਸਟਰੀਟ ਨੌਰਥ ਵੈਸਟ ਐਡਮਿੰਟਨ। ਤੁਸੀਂ ਟਾਈਲਾਂ ਲੈਣੀਆਂ, ਕਾਊਂਟਰ ਟਾਪ ਲੈਣਾ, ਰੀਅਲ ਵੁੱਡ, ਹਾਰਡ ਵੁੱਡ ਜਿਹੜਾ ਹੈ, ਅਤੇ ਉਸ ਤੋਂ ਬਾਅਦ ਲੈਮੀਨੇਟ ਲੈਣਾ, ਵਾਈਨਲ ਦੀਆਂ ਟਾਈਲਾਂ ਲੈਣੀਆਂ, ਟਾਇਲ ਮਾਰਟ ਵਨ ਸਟੋਪ ਸ਼ੋਪਿੰਗ ਹੈ, ਫਲੋਰ ਕਵਰਿੰਗ ਦੀ, 604-427-84-53। ਸਟਾਰ ਅਵਤਾਰ ਸਿੰਘ ਜੀ ਲਾਈਨ ਨੰਬਰ 4। ਬਿਲਕੁਲ,
ਕੋਈ ਚੀਜ਼ ਦੀ ਘਾਟ ਹੀ ਨੀ ਹੈਗੀ। ਸੱਠ ਸਾਲ ਦੀ ਉਮਰ ਹੋ ਗਈ, ਪਰਮਾਤਮਾ ਦਾ ਸ਼ੁਕਰ ਹੈ, ਬਹੁਤ ਵਧੀਆ। ਅੱਜ ਅੱਖਾਂ ਖੋਲ ਗਿਆ ਜੀ ਤੁਸੀਂ। ਧੰਨਵਾਦ ਬਾਈ ਜੀ, ਧੰਨਵਾਦ। 780 ਕਰੋੜ ਦੇ ਵਿੱਚੋਂ 7% ਹਾਂ ਆਪਾਂ, ਜਿੰਨਿਆਂ ਨੂੰ ਮੈਂ ਜਾਣਦਾ, ਜਿੰਨਾ ਆਪਣਾ ਭਾਈਚਾਰਾ ਹੈ, ਮੈਨੂੰ ਨਹੀਂ ਲੱਗਦਾ ਕੋਈ ਘਰ ਤੋਂ ਬਿਨਾਂ ਹੋਊ, ਛੱਤ ਤੋਂ ਬਿਨਾਂ ਹੋਊ, ਜਿਹਦੇ ਰੋਟੀ 3 ਸਮੇਂ ਦੀ ਨਾ ਹੋਵੇ, ਜਿਹਦੇ ਕੋਲ ਇੰਟਰਨੈਟ ਨਾ ਹੋਵੇ, ਜਿਹਦੇ ਕੋਲ ਫੋਨ ਨਾ ਹੋਵੇ। 780 ਦੇ ਵਿੱਚੋਂ 7% 50 ਕਰੋੜ ਬੰਦਾ ਬਸ, ਅਤੇ 50 ਕਰੋੜ 'ਚ ਤੁਸੀਂ ਆਉਂਦੇ ਹੋ ਅਤੇ 7% ਟੌਪ। ਇੱਦੋਂ ਅੱਗੇ ਜਿਹਦੇ ਕੋਲ ਡਾਲਿਆਂ ਦੇ ਅੰਬਾਰ ਲੱਗੇ ਹੋਏ ਨੇ, ਉਹ ਤਾਂ ਫਿਰ 0.1% 'ਚ ਹੀ ਨੇ, ਅਤੇ ਉਹਦੇ ਬਾਅਦ ਹਲੇ ਵੀ ਜਿਹੜੇ ਹਾਬੜ ਬੋ ਕਰਦੇ, ਆਦਮ ਬੋ, ਇੱਥੋਂ ਵੀ ਖਿੱਚ ਲਾ, ਇੱਥੋਂ ਵੀ ਲੈ ਲਾ, ਇੱਥੇ ਫਲਾਣਾ ਫਿੱਟ ਕਰਦੇ, ਇੱਥੇ ਲੋਕਾਂ ਤੋਂ ਲੈ ਕੇ ਬਣਾ ਲਾ, ਇਹਨੂੰ ਫਿਰ ਮੋੜ ਦੀ, ਇਹ ਤੋਂ ਲੈ ਲਈ, ਇੱਥੋਂ ਖਿੱਚ ਲਾ, ਇੱਥੋਂ ਕਰ ਲੈ, ਸ਼ੋਅ ਆਫ, ਝੂਠ, ਫਰੇਬ। ਉਹ ਆਪਣੇ ਆਪ ਨੂੰ ਦੇਖਿਓ ਵੀ ਤੁਸੀਂ ਅੱਜ ਕਿੱਥੇ ਖੜ੍ਹੇ ਹੋ। ਸਰ ਜਗਦੀਪ ਸਿੰਘ ਬਰਾੜ, ਲਾਈਨ ਨੰਬਰ 5, ਵਿਨੀਪੈਗ ਤੋਂ। ਸਤਿ ਸ਼੍ਰੀ ਅਕਾਲ ਗੱਲ ਸਾਹਿਬ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਬਰਾੜ ਸਾਹਿਬ। ਹਾਂਜੀ, ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ, ਜਿਹੜੀ ਹੁਣ ਤੱਕ ਜਿੰਨੀ ਭੋਗੀ ਹੈ ਬਹੁਤ ਵਧੀਆ ਭੋਗੀ ਹੈ, ਤੰਦਰੁਸਤਾਂ ਦੇ ਗਾਂਹ ਤੇ ਤੰਦਰੁਸਤੀ ਆਪਦੀ ਤੇ ਸਰਬੱਤ ਦੀ ਤੰਦਰੁਸਤੀ ਦੀ ਅਰਦਾਸ ਕਰਦੇ ਆ ਆਪਦਾ ਟਾਈਮ। ਬਾਕੀ ਜਿਹੜੇ ਤੁਸੀਂ ਰਹਿੰਦੇ ਹੁੰਦੇ ਅੰਕੜੇ, ਤੁਸੀਂ ਐ ਜਮਾਂ ਸਿਰੇ ਲਾ ਦੀ ਕੰਮ, ਆਪਾਂ ਟੌਪ ਚ ਹੀ ਆ ਵਾਹਿਗੁਰੂ ਦੀ ਕਿਰਪਾ ਨਾਲ। ਤੇ ਬਾਕੀ ਜਿੰਨਾ ਕੁ ਹੋ ਸਕਦਾ, ਜਿਵੇਂ ਸਰਦਾਰ ਮੁਕਾਮ ਸਿੰਘ ਗਿੱਲ ਨੇ ਕਿਹਾ ਵੀ ਆਪਾਂ ਆਪਦੇ ਪੱਧਰ ਤੇ ਕਰ ਰਹੇ ਹਾਂ, ਬਾਕੀ ਜਦੋਂ ਤੁਸੀਂ ਜਿੱਥੇ ਵੀ ਆਵਾਜ਼ ਮਾਰੋਗੇ ਜਿੰਨਾ ਕੁ ਆਪਣਾ ਹੈ ਅਗਲੇ ਮੁਤਾਬਕ ਉੱਥੇ ਵੀ ਯੋਗਦਾਨ ਪਾਵਾਂਗੇ। ਤੇ ਸਭ ਤੋਂ ਵੱਡੀ ਗੱਲ ਤਾਂ ਵੀ ਜਿਹੜਾ ਤੁਸੀਂ ਆ ਦੱਸਤਾ, ਆਪਾਂ ਤਾਂ ਪਹਿਲਾਂ ਹੀ ਖੁਸ਼ ਸੀ, ਬਾਕੀ ਹੁਣ ਉਦੋਂ ਵੀ ਹੋਰ ਖੁਸ਼ੀ ਮਿਲ ਗਈ ਕਿ ਆਪਾਂ ਤਾਂ ਪਹਿਲਾਂ ਜੀ ਆ। ਧੰਨਵਾਦ ਬਾਈ ਜੀ। ਧੰਨਵਾਦ ਬਰਾੜ ਸਾਹਿਬ, ਧੰਨਵਾਦ। ਬਸ ਮੇਰੀ ਇੱਕ ਜ਼ਿੰਦਗੀ ਦਾ ਚਾਅ ਹੈ ਕਿ ਮੈਂ ਰਹਿੰਦਿਆਂ ਬ੍ਰੌਡਕਾਸਟਿੰਗ ਕਰਦਿਆਂ ਸ਼ੇਰੇ ਪੰਜਾਬ ਰਿਲੀਫ ਫੰਡ ਇੱਕ ਸੈੱਟ ਕਰਨਾ, ਜਿਹਦੇ 'ਚ $2-3 million ਪਿਆ ਹੋਵੇ, ਅਤੇ ਕਿਤੇ ਵੀ ਤੁਸੀਂ ਕਹੋ ਪੈਸੇ ਭੇਜੇ ਜਾਣ। ਪਹਿਲੇ ਤੁਹਾਡੇ ਇਕੱਠੇ ਕੀਤੇ ਪੈਸੇ ਇੱਕ ਪੈਣੀ ਸਾਂਭੀ ਪਈ ਹੈ, ਮਾੜਾ ਜਿਹਾ ਸਾਜ਼ਗਾਰ ਹੋ ਜਾਵੇ, ਫਲਾਈਟਾਂ ਖੁੱਲ੍ਹ ਜਾਣ ਅਤੇ ਉਹਨੂੰ ਪਹੁੰਚਦਾ ਕਰ ਦਈਏ, ਫਿਰ ਤੁਹਾਡੇ ਤੋਂ ਦਿਹਾੜੀ ਦਾ $1 ਲੈ ਕੇ 30 ਦਿਨਾਂ ਦੇ $30 ਇਸ ਤਰ੍ਹਾਂ ਇਕੱਠੇ ਕਰਕੇ, ਮਤਲਬ $5-7 million ਪਿਆ ਹੋਵੇ, ਤੁਸੀਂ ਕਿੱਥੇ ਕਹੋ ਇਕੱਠੇ 10 ਜਣੇ ਫੋਨ ਕਰ ਦਿਓ, ਲਓ ਜੀ ਇੱਥੇ ਲੋੜ ਹੈ, ਦੂਜੇ ਦਿਨ ਪੈਸਾ ਉੱਥੇ ਹੋਵੇ, ਪੈਸੇ ਖੁਣੋ ਨਾ, ਕੋਈ ਮਰੇ ਭੁੱਖਾ ਨਾ ਰਹੇ, ਇਹ ਮੇਰਾ ਮਨ ਦਾ ਚਾਅ ਹੈ। ਅਤੇ ਦਾਤਾ ਮਿਹਰ ਕਰੇ, ਕਲਗੀਆਂ ਵਾਲੇ ਦਾ ਹੱਥ ਕੰਡ 'ਤੇ ਰਹੇ, ਇਹਨੂੰ ਕਰਾਂਗੇ ਆਪਾਂ। ਸਰਬੰਤ ਸਿੰਘ ਤੂਰ ਜੀ, ਲਾਈਨ ਨੰਬਰ 6। ਗੱਲ ਸਾਹਿਬ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਤੂਰ ਸਾਹਿਬ। ਮੈਨੂੰ ਉਹ ਲੱਗਦਾ ਜੀ ਵੀ ਤੁਸੀਂ ਹੁਣ ਨਹੀਂ ਸਾਨੂੰ ਮਾਰਨ ਦਿੰਦੇ, ਸ਼ੇਰ ਹੀ ਬਣਾਤੇ ਅੱਜ। 72 ਤੋਂ ਉੱਤੇ ਹੋ ਗਏ ਸਿਰੇ ਆ ਗੱਲ, ਜਾਣੀ ਉਹ ਲੱਗਦਾ ਵੀ ਸੱਚੀ ਮੁੱਚੀ ਇੱਕ ਵਾਰੀ ਨਵੀਂ ਐਨਰਜੀ ਦੇਤੀ ਆ, ਤੇ ਮੇਰਾ ਜੀ ਇਉਂ ਕਰਦਾ ਵੀ ਤੁਹਾਨੂੰ ਵੀ ਹੁਣ ਸ਼ੇਰ ਗਿੱਲ ਹੀ ਕਿਹਾ ਕਰਕੇ। ਸੱਚੀ ਗੱਲ ਸਾਹਿਬ, 7% 'ਚੋਂ ਤੁਸੀਂ 7% 'ਚ 65 ਸਾਲ ਤੋਂ ਉੱਪਰ ਸਿਰਫ 7 ਬੰਦੇ ਜਿਉਂਦੇ ਆ, ਮਤਲਬ 780 ਕਰੋੜ 'ਚੋਂ 7%, 50 ਕਰੋੜ ਬੰਦਾ ਜਿਹੜਾ 65 ਨੂੰ ਟੱਪਦਾ, ਇਹ ਦੇਖ। ਹਜੇ ਵੀ ਗੁਰਦਾਸ ਮਾਨ ਵਾਲੀ ਗੱਲ, ਰੋਟੀ ਹੱਕ ਦੀ ਖਾਈ ਹੈ ਜੀ, ਕਰਕੇ ਖਾਧੀ ਹੈ, ਖਾਈ ਹੈ, ਜਿੰਨਾ ਚਿਰ ਪੈਨਸ਼ਨ ਨੀ ਲੱਗੀ ਉਨਾ ਚਿਰ ਤੁਹਾਡੀ ਕਾਂਗੇ, ਬਾਅਦ ਦੇ ਵਿੱਚ ਜਿਵੇਂ ਕਹਿੰਦੇ ਬਾਬੇ ਫਰੀਦ ਵਾਲੀ ਅੱਗਾਂ ਨੇੜੇ ਆ ਗਿਆ, ਉਹ ਪਤਾ ਨੀ ਕਦੋਂ ਆ ਜਾਂਦਾ ਬੰਦੇ ਦਾ, ਉਹ ਵੀ ਚੇਤੇ ਰੱਖਣਾ ਚਾਹੀਦਾ ਉਹਨੂੰ। ਬਿਲਕੁਲ, ਤੇ ਬੜੀ ਘਾਲਣਾ ਚੋ ਜ਼ਿੰਦਗੀ ਘਾਲ ਕੇ, ਤੇ ਰੱਬ ਨੇ ਕਿਤੇ ਵੀ ਪਿਛਾਹ ਨਹੀਂ ਪੈਰ ਵੱਜਣ ਦਿੱਤਾ। ਬਿਲਕੁਲ ਤੂਰ ਸਾਹਿਬ, ਬਿਲਕੁਲ, ਜਿਹੜੀ ਤੁਸੀਂ ਸੇਵਾ ਕੀਤੀ, ਜਿਹੜੀ ਵਿਦਿਆ ਵੰਡੀ ਹੈ, ਉਹਦੀ ਜਿੱਤ ਹੈ ਜੀ ਸਭ ਤੋਂ ਵੱਡੀ ਹੈ। ਉਹਨਾਂ ਦੇ ਅਸ਼ੀਰਵਾਦਾਂ ਬੱਚੇ ਜੀ, ਉਹਨਾਂ ਨੂੰ ਮੈਂ ਸਾਰਿਆਂ ਨੂੰ ਚੇਤੇ ਕਰਕੇ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਪੜਾਇਆ ਜੀ, ਆਪਣੇ ਉਹ ਕੰਪਿਊਟਰ ਭੇਜੇ ਸਾਰੇ ਸਕੂਲਾਂ ਦੇ ਵਿੱਚ, ਵੈਰੀ ਗੁੱਡ, ਸਮਾਰਟ ਸਕੂਲ ਬਣਾਏ ਉਹ, ਵੈਰੀ ਗੁੱਡ, ਹਰ ਇੱਕ ਪਿੰਡ ਜਿੱਥੇ ਜਿੱਥੇ ਪੜਾਇਆ, ਵੈਰੀ ਗੁੱਡ ਤੂਰ ਸਾਹਿਬ, ਵੈਰੀ ਗੁੱਡ। ਮੈਨੂੰ ਉਸ ਗੱਲ ਦੀ, ਬੱਚਿਆਂ ਦੀ ਖੁਸ਼ੀ ਹੈ ਵੀ ਬੱਚਿਆਂ ਨੇ ਮੈਨੂੰ ਬਹੁਤ ਅਸ਼ੀਰਵਾਦਾਂ ਦਿੱਤੀਆਂ। ਧੰਨਵਾਦ ਤੂਰ ਸਾਹਿਬ, ਧੰਨਵਾਦ, ਬਹੁਤ ਧੰਨਵਾਦ ਤੁਹਾਡਾ ਜੀ, ਥੈਂਕ ਯੂ, ਨਵੀਂ ਐਨਰਜੀ ਦਿੱਤੀ ਦੀ, ਧੰਨਵਾਦ ਜੀ, ਥੈਂਕ ਯੂ, ਥੈਂਕ ਯੂ। ਲਾਈਫਸਟਾਈਲ ਡੈਂਟਲ ਕੇਅਰ, ਡਾਕਟਰ ਢਿੱਲੋਂ, ਤੁਹਾਡੇ ਦੰਦਾਂ ਦਾ ਰੋਗ ਚੱਕ ਦਿੰਦੇ ਨੇ, ਦੰਦ ਹਿਲਦੇ ਨੇ, ਦੰਦ ਦਰਦ ਕਰਦੇ ਨੇ, ਤਾਂ ਯਾਦ ਰੱਖਿਓ 604-597-1712। ਬੜੇ ਤਜ਼ਰਬੇਕਾਰ ਨੇ, ਸਿਆਣੇ ਡਾਕਟਰ ਨੇ, ਲਾਈਫਸਟਾਈਲ ਡੈਂਟਲ ਕੇਅਰ, ਡਾਕਟਰ ਢਿੱਲੋਂ, 604-597-1712। ਸਿੰਘ ਸਾਹਿਬ, ਲਾਈਨ ਨੰਬਰ 1। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ ਜੀ, ਫਤਿਹ ਵੀਰ ਜੀ। ਹਾਂਜੀ, 700% ਤਾਂ ਬਹੁਤ ਪਿੱਛੇ ਰਹਿ ਜਾਂਦਾ ਹੈ ਜੀ, ਜਿੱਥੇ ਜੇ ਆਪਣਾ ਅਸੀਂ ਦੇਖੀਏ ਜੇ ਕਿੱਥੋਂ ਕੱਢ ਕੇ ਕਿੱਥੇ ਰੱਬ ਨੇ ਲਿਆ ਕੇ ਬਿਠਾਲ ਦਿੱਤੇ ਹੈਗੇ ਆ, ਸਾਡੇ ਕੋਲ ਕੀ ਕੁਛ ਆ, ਵੀ ਪੈਸਾ ਮਕਾਇਆ ਨੀ ਮੁੱਕਦਾ, ਖਾਣਾ ਖਾਧਿਆ ਨੀ ਮੁੱਕਦਾ, ਤੇ ਉਹਨਾਂ ਵਿੱਚੋਂ ਵੀ ਜਿੱਦਾਂ ਵੀ ਜਿਹੜਾ ਹੁਣ ਸ਼ੇਰੇ ਪੰਜਾਬ ਰੇਡੀਓ ਤੇ ਜਿਹੜਾ KRPI 1550 ਤੇ ਬੋਲਣ ਵਾਲੇ
ਜਾਣੀ ਕਿ ਸਾਡੀ ਤਾਂ ਕੈਟਾਗਰੀ ਜੇ ਪਰਸੈਂਟੇਜ ਕੱਢਣ ਲੱਗ ਪਈ ਪੁਆਇੰਟਾਂ ਚ ਆਊ 0.001 ਚ ਜਿੱਥੇ ਪਹੁੰਚ ਗਏ ਹੈਗੇ ਆ ਜੀ। ਵਾਹਿਗੁਰੂ ਦਾ ਪ੍ਰਮਾਤਮਾ ਦਾ ਧੰਨਵਾਦ ਆ ਜਾਣੀ ਕਿ ਜੋ ਕੁਛ ਸਾਡੇ ਕੋਲ ਤੇ ਸਾਨੂੰ ਇਹੋ ਉਪਰਾਲਾ ਚਾਹੀਦਾ ਹੈ ਵੀ ਜਿਹੋ ਜਿਹੇ ਸਾਡੇ ਕੋਲ ਸਹੂਲਤਾਂ ਹੈਗੀਆਂ ਇਹੋ ਜਿਹੇ ਬਾਕੀ ਵੀ ਜਿਹੜੀ ਆ ਦੁਨੀਆਂ ਲਈ ਵੀ ਅਸੀਂ ਕਰ ਸਕੀਏ ਸੋ ਉਸੇ ਲਈ ਕੋਸ਼ਿਸ਼ ਕਰੀਦੀ ਵੀ ਆ ਤੇ ਬਾਕੀ ਆਸ ਵੀ ਕਰਦੇ ਵੀ ਬਣੂਗੀ ਵੀ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਚੜ੍ਹਦੀ ਕਲਾ 'ਚ ਰਹਿਣ ਦੀ ਲੋੜ ਹੈ, ਜ਼ਿੰਦਗੀ ਤਾਂ ਮਿੱਤਰਾਂ ਲੱਤਾਂ ਘੜੀਸ ਕੇ ਵੀ ਕੱਟੀ ਜਾਣੀ ਹੈ। ਪੈਸਾ ਬਹੁਤ ਵੱਡੀ ਤਾਕਤ ਹੈ, ਪੈਸਾ ਜਿਉਣ ਲਈ ਚਾਹੀਦਾ, ਪੈਸਾ ਤੁਹਾਨੂੰ ਰਲਾਉਂਦਾ ਹੈ ਜਦ ਤੁਸੀਂ ਕੁਛ ਨਹੀਂ ਕਰ ਸਕਦੇ ਅਤੇ ਪੈਸੇ ਖੋਣੋ ਵੀ ਅੱਜ ਮੈਂ ਆਹ ਨਹੀਂ ਕਰ ਸਕਿਆ। ਜੇ ਉਹ ਜ਼ਿੰਦਗੀ ਦੇ ਵਿੱਚ ਸਮਾਂ ਨਹੀਂ ਆਇਆ ਫਿਰ ਤੁਸੀਂ ਬਹੁਤ ਕਿਸਮਤ ਵਾਲੇ ਹੋ। ਜੇ ਇਹ ਸੋਚਦੇ ਹੋ ਵੀ ਮੇਰੇ ਕੋਲ 10,000 ਦੀ ਟੋਇਟਾ ਕਰੋਲਾ ਹੈ, ਸਾਹਮਣੇ ਰੋਲਸ ਰੋਇਸ ਇੱਕ ਸਿੱਖ ਜਾਂ ਪੰਜਾਬੀ ਲਈ ਜਾਂਦਾ 5 ਲੱਖ ਦੀ, ਹਾਏ ਰੱਬਾ ਮੇਰੇ ਕੋਲ ਹੈ ਨਹੀਂ, ਫਿਰ ਤੁਹਾਡੇ ਤੋਂ ਕੋਈ ਬਦਕਿਸਮਤ ਵੀ ਹੈ ਨਹੀਂ। ਜਿਹੜਾ 5 ਲੱਖ ਵਾਲੀ ਗੱਡੀ 'ਚ ਜਾਂਦਾ ਹੈ ਉਹਦੇ ਦਿਮਾਗ ਦੇ ਵਿੱਚ 100 ਚੀਜ਼ਾਂ ਇਕੱਠੀਆਂ ਤੁਰੀਆਂ ਜਾਂਦੀਆਂ ਅਤੇ ਤੁਹਾਡੇ ਇੱਕੇ ਤੁਰੀ ਜਾਂਦੀ ਹੈ ਬਈ ਲਾ ਮਾੜਾ ਜਿਹਾ ਮਾਣਕ ਸੁਣਨਾ ਕਿ ਚਮਕੀਲਾ ਸੁਣਨਾ। ਜਿਹੜਾ 5 ਲੱਖ ਵਾਲਾ ਹੈ ਅਤੇ ਜਾਂ ਫਿਰ ਢਾਡੀ ਤਰਸੇਮ ਸਿੰਘ ਮੋਹਰਾਂ ਵਾਲੀਆਂ ਸੁਣਨਾ ਅਤੇ ਜਾਂ ਫਿਰ ਕਵੀਸ਼ਰ ਸੋਹੀ ਸੁਣਨੇ ਨੇ, ਮਹਿਲ ਸਿੰਘ ਭੁੱਲ ਮਹਿਲ ਸਿੰਘ ਕਵੀਸ਼ਰ ਸੁਣਨੇ ਨੇ। ਜਿਹੜਾ ਤੁਰਿਆ ਜਾਂਦਾ ਉਹਦੀ ਰੋਲਸ ਰੋਇਸ ਨਾਲ ਆਪਣੇ ਆਪ ਨੂੰ ਕੰਪੇਅਰ ਨਾ ਕਰਿਓ। ਉਹ ਕੰਡਿਆਂ ਦੇ ਉੱਪਰ ਬੈਠਾ ਹੈ, ਤੁਹਾਡੇ ਸਿਰ 'ਤੇ ਸੋਨੇ ਦਾ ਤਾਜ ਹੈ, ਤੁਹਾਡੀ ਕਰੋਲਾ ਕਿਤੇ ਨਹੀਂ ਜਾਣੀ। ਉਹਦੀ ਜਿਹੜੀ ਰੋਲਸ ਰੋਇਸ ਜਿੱਦਣ ਖਿਸਕ ਗਈ ਨਾ 5 ਲੱਖ 'ਚੋਂ, ਜਿੱਦਣ ਉਹਨੂੰ ਕਰੋਲਾ 'ਚ ਬਹਿਣਾ ਪਿਆ ਉਹਨੇ ਦਿਨ 10 ਨਹੀਂ ਕੱਟਣੇ। ਦਿਓਲ ਸਾਹਿਬ ਜੀ ਸਤਿ ਸ਼੍ਰੀ ਅਕਾਲ। ਦੇਖੋ ਇਹ ਜਿਹੜਾ ਮਸਲਾ ਅਮੀਰੀ ਗਰੀਬੀ ਦਾ ਜਾਂ ਰੱਖ ਲਾ, ਇਹ ਤਕਰੀਬਨ ਮੇਰੇ ਖਿਆਲ ਨਾਲ ਸਾਰੀਆਂ ਤਨ ਦੀਆਂ ਲੋੜਾਂ ਦੇ ਨਾਲ ਜੁੜਿਆ ਹੋਇਆ ਜਿੰਨਾ ਕੁ ਵੀ ਆਪਾਂ ਪੇਸ਼ ਕਰਦੇ ਹਾਂ ਜਿਹੜਾ, ਕਿਉਂਕਿ ਆਪਾਂ ਵੈਸਟਰਨ ਪੁਆਇੰਟ ਆਫ ਵਿਊ 'ਚੋਂ ਹੀ ਚੀਜ਼ਾਂ ਜ਼ਿਆਦਾ ਵਿਗਿਆਨਕ ਨਜ਼ਰੀਆ ਜਿਹਨੂੰ ਕਹਿੰਦੇ ਆ। ਅਸਲ ਦੇ ਵਿੱਚ ਆਪਾਂ ਨੂੰ ਇਹ ਸਮਝਣ ਦੀ ਲੋੜ ਆ ਵੀ ਮਨੁੱਖਾਂ ਤੋਂ ਇਲਾਵਾ ਧਰਤੀ ਦੇ ਉੱਤੇ ਹੋਰ ਜੀਵ ਜੰਤੂ ਵੀ ਕਿੰਨੇ ਆ, ਉਹਨਾਂ ਦੇ ਵਿੱਚ ਉਹਨਾਂ ਦੀ ਗਿਣਤੀ ਸਾਡੇ ਨਾਲੋਂ ਕਿਤੇ ਵੱਧ ਆ। ਉਹਨਾਂ ਦੇ ਵਿੱਚ ਇਹ ਕੋਈ ਮਸਲਾ ਨਹੀਂ, ਦੁਨੀਆਂ ਦੇ ਕਿਤੇ ਵੀ ਹਿੱਸੇ ਦੇ ਵਿੱਚ ਜੇ ਮਨੁੱਖ ਨੂੰ ਉਹ ਮੰਨ ਲਓ ਜਾਂ ਕੋਈ ਕੁਦਰਤੀ ਤੌਰ ਤੇ ਨਾ ਇਲਾਕਾ ਉਜੜੇ ਜਾਂ ਮਨੁੱਖ ਨੂੰ ਨਾ ਉਜਾੜਿਆ ਜਾਵੇ, ਉਹਨਾਂ 'ਚ ਕੋਈ ਮਸਲਾ ਨਹੀਂ। ਉਹ ਜਿੱਦਾਂ ਆਮ ਕਿਹਾ ਵੀ ਜਾਂਦਾ ਵੀ ਜੇ ਬੰਦੇ ਨੂੰ ਜਿਉਣਾ ਕਿਵੇਂ ਚਾਹੀਦਾ, ਖਾਣਾ ਪੀਣਾ ਕਿਵੇਂ ਚਾਹੀਦਾ, ਚਲੋ ਹੋਰ ਨਹੀਂ ਘੱਟੋ ਘੱਟ ਇਹ ਆਪਾਂ ਪੰਛੀਆਂ ਜਾਨਵਰਾਂ ਤੋਂ ਸਿੱਖ ਸਕਦੇ ਹਾਂ ਵੀ ਪਸ਼ੂ ਪੰਛੀ ਰਾਤ ਨੂੰ ਸੌਂਦੇ ਆ ਤਾਂ ਅਸੀਂ ਸੌਂ ਜਾਈਏ ਸਵੇਰੇ ਉੱਠ ਕੇ, ਉਹ ਹਰ ਰੋਜ਼ ਉਹਨਾਂ ਨੇ ਕੁਛ ਨਹੀਂ ਜੋੜਿਆ ਹੁੰਦਾ ਸਾਡੇ ਵਾਂਗੂ। ਬਿਲਕੁਲ ਉਹ ਆਪਣਾ ਚੋਗਾ ਚੁੱਕਦੇ ਆ, ਸ਼ਾਮ ਨੂੰ ਆਉਂਦੇ ਆ, ਮੰਨ ਲਓ ਕਿਣਕ ਲਾਉਂਦੇ ਆ, ਆਪਣੇ ਘਰ 'ਚ ਬਹਿੰਦੇ ਆ। ਮੇਰਾ ਕਹਿਣ ਤੋਂ ਭਾਵ ਹੈ ਵੀ ਸੰਸਾਰ ਦੇ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ ਆ, ਪਰਮਾਤਮਾ ਨੇ ਬਣਾਇਆ ਜਿਹਦੇ ਅਸੀਂ 5-7% ਅਸੀਂ ਸੁਖੀ ਕਹਿੰਦੇ। ਅਸਲ ਦੇ ਵਿੱਚ ਅਸੀਂ ਉਹਨਾਂ 'ਚ ਆਉਂਦੇ ਹਾਂ, ਅਸੀਂ ਜਿਹੜਾ ਨਜ਼ਰੀਆ ਜੇ ਅਸੀਂ ਸਾਰੇ ਸੰਸਾਰ ਨੂੰ ਇਹ ਲਾਈਫ ਦੇਣੀ ਹੋਵੇ, ਸੰਸਾਰ ਫਿਰ ਦੁਨੀਆਂ ਬਹੁਤ ਛੋਟੀ ਹੈ, ਧਰਤੀ ਸਾਡੇ ਲਈ ਬਹੁਤ ਛੋਟੀ, ਸਾਰਿਆਂ ਨੂੰ ਨਹੀਂ ਦਿੱਤੀ ਜਾ ਸਕਦੀ ਜੀ। ਇਹ ਫਿਰ ਇੱਦਾਂ ਦੀਆਂ ਕਈ ਧਰਤੀਆਂ ਚਾਹੀਦੀਆਂ। ਅਸਲ 'ਚ ਜਿਹੜੀ ਮਨੁੱਖ ਦੀ ਵਿਰਤੀ ਆ ਜਿਹੜੀ ਆ ਉਹਦਾ ਪ੍ਰਚਾਰ ਜਿੰਨਾ ਵੈਸਟਰਨ ਪੁਆਇੰਟ ਆਫ ਵਿਊ ਤੋਂ ਕੀਤਾ ਗਿਆ, ਸਾਡੇ ਆ ਮੰਨ ਲਓ ਅਸੀਂ ਵੈਨਕੂਵਰ ਏਰੀਏ 'ਚ ਰਹਿੰਦੇ ਹਾਂ, ਸਪੋਜ ਕਰੋ ਇੰਨੀ 'ਚ ਅਸੀਂ ਦੁਨੀਆਂ ਦੇ ਹੋਰ ਥਾਂ ਉਜਾੜੇ ਬਗੈਰ ਅਸੀਂ ਇਹਨੂੰ ਮੰਨ ਲਓ ਮਟੀਰੀਅਲਿਸਟ ਨਹੀਂ ਪੈਦਾ ਕਰ ਸਕਦੇ ਜੇ ਸਾਨੂੰ ਜਿੱਦਾਂ ਦੀ ਲਾਈਫ ਅਸੀਂ ਪੈਦਾ ਕੀਤੀ ਹੋ ਆ। ਫਿਰ ਤੁਹਾਨੂੰ ਦੂਜਿਆਂ ਨੂੰ ਉਹਨਾਂ ਦੇ ਧਰਤੀਆਂ ਨੂੰ ਖੋਣਾ ਪੈਣਾ, ਉਹਨਾਂ ਦੇ ਪੌਣ ਪਾਣੀ ਖਰਾਬ ਕਰਨੇ ਪੈਣੇ। ਅਸਲ ਦੇ ਵਿੱਚ ਉਹ ਜਿੰਨੇ ਕਹਿੰਦੇ ਵੀ ਵੈਲਥ ਵੀ 5-7% ਕੋਲ ਹੈ ਦੁਨੀਆਂ ਦੇ ਸਾਰੇ, ਅਸਲ 'ਚ ਸਾਰੇ ਸਾਧਨ ਵੀ ਉਹਨਾਂ ਕੋਲ ਹੀ ਆ ਜਿੰਨੇ ਕੁਦਰਤੀ ਸਾਧਨ ਵੀ ਆ। ਇਹ ਮੇਰੇ ਖਿਆਲ ਨਾਲ ਇਹ ਚੀਜ਼ਾਂ ਦਾ ਇੱਕ ਤਨ ਦੀਆਂ ਲੋੜਾਂ ਤੋਂ ਉੱਠ ਕੇ ਮਨ ਦੀਆਂ ਲੋੜਾਂ ਹੋ ਰਿਹਾ। ਜਦੋਂ ਤੁਸੀਂ ਮਨ ਦੀਆਂ ਲੋੜਾਂ ਦੇ ਵਿੱਚ ਆ ਕੇ ਫੇਰ ਮਨੁੱਖ ਗਿਣੇ ਜਾਣੇ, ਅਸੀਂ ਸਾਰੇ ਮੇਰੇ ਖਿਆਲ ਨਾਲ ਪਸ਼ੂ ਵਿਰਤੀ ਵਾਲੇ ਹੀ ਹੈ ਜਦੋਂ ਅਸੀਂ ਤਨ ਦੀਆਂ ਲੋੜਾਂ ਦੇ ਨਾਲ ਜੁੜੇ ਹੋ, ਕਿਉਂਕਿ ਤਨ ਦੀ ਲੋੜ ਦੀ ਕੋਈ ਸਮਰੱਥਾ ਨਹੀਂ। ਹੁਣ ਇੱਕ ਬੰਦਾ ਚਾਹਵੇ ਵੀ ਮੇਰੇ ਕੋਲ ਘਰ ਮੰਨ ਲਓ ਵੀ 2 ਖਣਾਂ 'ਚ ਵੀ ਮੈਂ ਰਹਿ ਸਕਦਾ, ਆਪਾਂ ਸਾਰੇ ਉੱਥੋਂ ਰਹਿੰਦੇ ਆਏ ਹਾਂ। ਹੁਣ ਇੱਕ ਕਹਿੰਦਾ ਵੀ ਮੇਰੇ 100 ਏਕੜ ਵੀ ਥੋੜ੍ਹਾ ਆ ਵੀ ਉਹ 'ਚ ਮੈਂ ਘਰ ਬਣਾਉਣ ਲਈ ਵੀ, ਹੁਣ ਇਹ ਤਾਂ ਦੇਖੋ ਇੱਕ ਤੁਸੀਂ ਆਜ਼ਾਦੀ ਤਾਂ ਹੈਗੀ ਆ, ਪਰ ਆਜ਼ਾਦੀ ਦੇ ਨਾਂ ਦੇ ਉੱਤੇ ਤੁਸੀਂ ਸਰੀਰ ਦੀਆਂ ਲੋੜਾਂ ਇੰਨੀਆਂ ਆਪਣੀਆਂ ਵਧਾਈਆਂ, ਸਰੀਰ ਦੀਆਂ ਲੋੜਾਂ ਨੂੰ ਅਸੀਂ ਮਨ ਦੀਆਂ ਲੋੜਾਂ ਬਣਾ ਲਈਆਂ। ਤੇ ਕਿਉਂਕਿ ਇਹ ਵਿਗਿਆਨਕ ਜਿਹੜਾ ਢੰਗ ਆ ਨਜ਼ਰੀਆ ਆ ਇਹ ਮੰਨ ਲਓ ਜਿਹੜਾ ਇਹ ਜਿਹੜਾ ਸੈਕੂਲਰ ਸੰਸਾਰ ਹੈ ਇਹਦੇ ਵਿੱਚੋਂ ਬਾਹਰ ਨਿਕਲ ਕੇ ਥੋੜ੍ਹੇ ਜਿਹਾ ਦੁਨੀਆਂ ਦੇ ਹੋਰ ਢੰਗ ਤਰੀਕੇ ਵੀ ਆ ਸਿੱਖਣੇ ਪੈਣੇ ਵੀ ਇੱਕ ਮਨੁੱਖਾਂ ਦੇ ਤੌਰ ਤੇ, ਪਸ਼ੂਆਂ ਦੇ ਤੌਰ ਤੇ, ਉਹ ਤੋਂ ਗਾਂਹ ਜਿੱਦਾਂ ਕਹਿੰਦੇ ਦੇਵਤਿਆਂ ਦੇ ਤੌਰ ਤੇ ਹੋ ਜਾਂਦਾ ਜਿਹੜੇ ਬੰਦੇ ਨਾ ਇਹ ਸਰੀਰ ਤੋਂ ਵੀ ਤਾਂ ਉੱਠ ਖੜਦੇ ਆ। ਠੀਕ ਹੈ, ਸਾਨੂੰ ਸਰੀਰ ਦੀਆਂ ਲੋੜਾਂ ਪੂਰੀਆਂ ਕਰਨੀਆਂ ਚਾਹੀਦੀਆਂ,
पर मेरे ख्याल ना कोई इदां दी जादू दी छड़ी नहीं हैगी जे सारे संसार नूं इदां दा देना होवे ओह नहीं ये सिर्फ संतुष्टि कित्थों पैदा करनी आ ओह किहड़ा ज्ञान आ ਉਹ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਲੱਭਣਾ ਮੰਨ ਲਓ ਜਿੱਦਾਂ ਦਾ ਸੋ ਕਾਲਡ ਮੰਨ ਲਓ ਇਹਨਾਂ 'ਚ ਪੜ੍ਹਾਇਆ ਜਾਂਦਾ ਸਾਰਾ ਮਟੀਰੀਅਲਿਸਟ ਕਿਉਂਕਿ ਮਨੁੱਖ ਦੀ ਕੋਈ ਮਨੁੱਖ ਤਾਂ ਕਹਿੰਦਾ ਮੈਂ ਬ੍ਰਹਿਮੰਡ ਸਾਰੇ 'ਤੇ ਕਬਜ਼ਾ ਕਰਨਾ ਇੱਕ ਮਨੁੱਖ ਕਹਿੰਦਾ ਮੰਨ ਲਓ ਕਿੱਥੇ ਮੰਗਲ ਗ੍ਰਹਿ ਤੱਕ ਪਹੁੰਚਣ ਦੀਆਂ ਤਿਆਰੀਆਂ ਕਿਉਂਕਿ ਇੱਕ ਕਬਜ਼ੇ ਦੀਆਂ ਹੀ ਆ ਹੋਰ ਤਾਂ ਕੁਛ ਨਹੀਂ ਹੈਗਾ ਜੀ ਬਾਈ ਜੀ ਧੰਨਵਾਦ ਦਿਓਲ ਸਾਹਿਬ ਸਰਦਾਰ ਜਸਵੀਰ ਸਿੰਘ ਲਾਈਨ ਨੰਬਰ 3 ਧੰਨਵਾਦ ਸਰਦਾਰ ਜੀ ਮੈਂ ਨਾ 40 ਡਿਗਰੀ ਟੈਂਪਰੇਚਰ 'ਚ ਗੱਡੀ 'ਤੇ ਆ ਇੱਥੇ ਖਜੂਰਾਂ ਦੇ ਬਾਗ ਸੀ ਖਜੂਰਾਂ ਦੇ ਬਾਗ ਚੋਂ ਖਜੂਰਾਂ ਦੀ ਬਣਵਾ ਕੇ ਟੋਕਰੀ ਜੂਸ ਕਮਾਲ ਹੋ ਗਈ ਤੁਸੀਂ ਤਾਂ ਹੀ ਤਾਂ ਫਿਰ ਲਾਲੀ ਮੂੰਹ ਤੇ ਆ ਮੈਨੂੰ ਨੀ ਪਤਾ ਫਿਰ ਵੀ ਚੱਲਦਾ ਕੀ ਹੈ ਉਹ ਮੈਂ ਪੀ ਰਿਹਾ ਸੀ ਤੁਸੀਂ ਜਦੋਂ ਗੱਲ ਸੁਣਾਈ ਮੇਰੇ ਅੱਖਾਂ ਚੋਂ ਹੰਝੂ ਨਿਕਲੇ ਆ ਵੀ ਮਾਲਕਾ ਤੇਰਾ ਸ਼ੁਕਰ ਕਿਵੇਂ ਕਰੀਏ ਕਿਹੜੇ ਢੰਗ ਨਾਲ ਕਰੀਏ ਬਿਲਕੁਲ ਭਾਈ ਜੀ ਤੰਦਰੁਸਤੀ ਬਿਲਕੁਲ 100% 8 ਮੀਲ ਦੀ ਰੋਜ਼ ਸੈਰ ਤੇ ਕਦੇ ਕਦੇ ਭੱਜ ਵੀ ਲਈਦਾ ਤੇ ਨੀਂਦ ਪੂਰੀ ਹੈ ਸਰੀਰ ਬਿਲਕੁਲ ਫਿੱਟ ਹੈ ਲੋੜਾਂ ਸਾਰੀਆਂ ਹੀ ਪੂਰੀਆਂ ਨੇ ਔਰ ਤੁਸੀਂ ਗੱਲ ਕੀਤੀ ਸੀ ਵੀ ਮਹਾਰਾਜ ਦਾ ਇੱਕ ਹੁਕਮ ਹੈ ਕਿ ਘਾਹ ਲਿਖਾਏ ਕਿਸ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ ਉਹ ਮਾਲਕ ਦੀ ਪੁਰਤ ਨੂੰ ਪੂਰਾ ਕਰਨ ਦੀ ਖਾਤਰ ਖੈਰ ਵਡਿਆਈ ਨਹੀਂ ਹੈ ਮੇਰੇ ਨਾਲ ਬਚਪਨ ਤੋਂ ਇੱਕ ਸਾਡਾ ਪਹਿਲਾਂ ਉਹਨਾਂ ਦੇ ਮਾਂ ਬਾਪ ਕੰਮ ਕਰਦੇ ਸੀ ਘਰਾਂ 'ਚ ਉਹ ਮੁੰਡਾ ਮੇਰੇ ਨਾਲ ਦਾ ਬਾਈ ਜੀ ਉਹਨੂੰ ਮੈਂ ਆਪਣੀ ਖੇਤੀ ਕਰਨ ਦੀ ਖਾਤਰ ਉਹਨੂੰ ਟਰੈਕਟਰ ਲੈਤਾ ਤੇ ਉਹ ਟਰੈਕਟਰ ਵੀ ਉਹਦੇ ਨਾਂ ਤੇ ਕਰਾਤਾ ਉਹਨੂੰ ਕਿਹਾ ਵੀ ਖੇਤੀ ਤੂੰ ਕਰ ਤੇ ਆਪਦਾ ਟੱਬਰ ਪਾ ਤੇ ਨਾਲ ਉਹਦੇ ਮੁੰਡਾ ਬੀਏ ਕਰਾਈ ਉਹਦਾ ਮੁੰਡਾ ਪੜ੍ਹਦਾ ਸੀ ਉਹਨੂੰ ਮੈਨੂੰ ਕਹਿੰਦਾ ਕਿ ਤਾਇਆ ਜੀ ਮੈਨੂੰ ਜਾਣਾ ਆਉਣਾ ਔਖਾ ਮੇਰਾ ਵਿਆਹ ਕਰਾਉਣਾ ਉਹ ਮਤਲਬ ਗੱਲ ਇਹ ਸੀ ਵੀ ਬਾਕੀਆਂ ਕੋਲ ਕਾਰਾਂ ਨੇ ਸਤਿਗੁਰੂ ਨੇ ਬਾਈ ਜੀ ਜਿਹੜੀ ਮੇਰੀ ਕਾਰ ਖੜੀ ਸੀ ਮੈਂ ਉਹਦੇ ਨਾਂ ਕਰਾਤੀ ਤੇ ਮੈਨੂੰ ਇਉਂ ਲੱਗਿਆ ਉਦਣ ਅੱਜ ਮੈਂ ਤੁਹਾਡੀ ਗੱਲ ਸੁਣ ਕੇ ਮੈਂ ਇਉਂ ਮਹਿਸੂਸ ਕਰਦਾ ਮੈਂ ਹੋਰਾਂ ਨੂੰ ਵੀ ਮਹਿਸੂਸ ਕਰਨ ਦੀ ਬੇਨਤੀ ਕਰਦਾ ਕਿ ਜੇ ਸਾਡੇ ਧੀ ਪੁੱਤ ਕਾਰਾਂ 'ਚ ਘੁੰਮਦੇ ਨੇ ਯੂਨੀਵਰਸਿਟੀਆਂ ਪੜ੍ਹ ਕੇ ਨੇ ਮਹਿਲਾਂ ਦੇ ਵਿੱਚ ਰਹਿੰਦੇ ਨੇ ਅੱਜ ਮੈਨੂੰ ਆਪਣੇ ਪਰਿਵਾਰ ਦੀ ਖਿੱਚ ਬਿਲਕੁਲ ਨਹੀਂ ਨਜ਼ਰ ਆਉਂਦੀ ਮੈਂ ਮਹਿਸੂਸ ਨਹੀਂ ਕਰਦਾ ਮੈਨੂੰ ਇਉਂ ਵੀ ਲੱਗਦਾ ਜੇ ਮੈਨੂੰ ਪੁੱਛਣ ਨਾ ਪੁੱਛਣ ਤਾਂ ਮੈਂ ਬੇਸਿਕਲੀ ਸੁਰਗ ਦੇ ਨਜ਼ਾਰੇ 'ਚ ਹਾਂ ਤੁਸੀਂ ਜਿਹੜੀ ਅੱਜ ਗੱਲ ਕੀਤੀਆਂ ਨੇ ਮੈਨੂੰ ਅਹਿਸਾਸ ਕਰਾਤਾ ਕਿ ਜਿਹੜਾ ਬਾਕੀ ਦਾ ਜੀਵਨ ਹੈ ਉਹ ਮਨੁੱਖਤਾ ਦੀ ਖਾਤਰ ਤੂੰ ਜਿੰਨੀ ਖੁਸ਼ੀ ਲੈ ਸਕਦਾ ਉਹ ਕਰ ਆਪਣੇ ਲਈ ਤਾਂ ਤੂੰ ਕਰ ਲੈ ਜੋ ਕੁਛ ਕਰਨਾ ਸੀ ਧੰਨਵਾਦ ਸਰਦਾਰ ਜੀ ਤੁਸੀਂ ਜਿਹੜੀਆਂ ਗੱਲਾਂ ਲਿਆਉਂਦੇ ਹੋ ਉਹ ਮਨੁੱਖ ਨੂੰ ਜੀਵਨ ਵਿੱਚ ਜਿਉਣ ਦੇ ਸਹੀ ਤਜਰਬਿਆਂ ਵੱਲ ਪ੍ਰੇਰਿਤ ਕਰਦੀਆਂ ਨੇ ਪਰ ਮਨੁੱਖ ਨੂੰ ਸਮਝ ਆਉਂਦੀ ਹੈ ਕਿ ਤੇਰਾ ਜੀਵਨ ਐਕਚੁਅਲੀ ਹੈ ਕੀ ਬਹੁਤ ਬਹੁਤ ਧੰਨਵਾਦ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ ਔਰ ਮਨੁੱਖਤਾ ਦੀ ਸੇਵਾ ਕਰਦੇ ਰਹੋ ਸਤਿਗੁਰੂ ਅੰਗ ਸੰਗ ਰਹਿਣਗੇ ਧੰਨਵਾਦ ਧੰਨਵਾਦ ਜੀ ਬਹੁਤ ਬਹੁਤ ਸਰਦਾਰ ਸਾਹਿਬ ਸੁਖਵੰਤ ਕੌਰ ਜੀ ਹਾਂਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭੈਣ ਜੀ ਅੱਜ ਤੇ ਪ੍ਰੋਗਰਾਮ ਅੱਗੇ ਵੀ ਤੁਹਾਡੇ ਬਹੁਤ ਵਧੀਆ ਹੁੰਦੇ ਅੱਜ ਤਾਂ ਬਹੁਤ ਹੀ ਸਕੂਨ ਮਿਲਿਆ ਜੀ ਧੰਨਵਾਦ ਜੀ ਬਹੁਤ ਬਹੁਤ ਜਿਹੜੀ ਤੁਸੀਂ ਮਤਲਬ ਭਾਵੇਂ ਕੁਛ ਵੀ ਨਾ ਹੋਵੇ ਨਾ ਜਿਹੜਾ ਅਮੀਰ ਹੋਣ ਦਾ ਅਹਿਸਾਸ ਤੁਸੀਂ ਦਵਾਇਆ ਨਾ ਜੀ ਉਹਦੇ ਨੇੜੇ ਤੇੜੇ ਚਲੋ ਕੈਸ਼ ਨਾ ਵੀ ਹੋਵੇ ਬਾਕੀ ਚੀਜ਼ਾਂ ਸਾਰੀਆਂ ਕੁਛ ਤੁਹਾਡੇ ਕੋਲ ਹੈਗੀਆਂ ਜੀ ਤਾਂ ਸਮਝੋ ਕਿ ਤੁਸੀਂ ਅਮੀਰ ਹੀ ਆ ਹਨਾ ਆਈ ਚਲਾਈ ਚੱਲਦੀ ਜਾਵੇ ਇਸ ਤੋਂ ਵੱਧ ਅਮੀਰੀ ਕੀ ਹੋ ਸਕਦੀ ਬਿਲਕੁਲ ਜੀ ਤੇ ਬਾਕੀ ਮੈਂ ਇੱਕ ਮੇਰਾ ਪਰਸਨਲੀ ਆ ਕਿ ਜਿਹੜਾ ਜਿਹਨੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਜਨਮ ਲੈ ਲਿਆ ਨਾ ਉਹ ਅਮੀਰ ਹੀ ਅਮੀਰ ਹੈ ਹਿੰਦੂ ਹੈ ਭਾਵੇਂ ਕਿਸੇ ਵੀ ਜਾਤ ਦਾ ਜਿਹੜਾ ਉਹਨਾਂ ਨੂੰ ਮੰਨਦਾ ਨਾ ਜੀ ਜੀ ਉੱਥੋਂ ਸਾਰਾ ਸਕੂਨ ਸਾਰੀ ਅਮੀਰੀ ਉੱਥੋਂ ਮਿਲਦੀ ਜੇ ਸਾਰੇ ਕੋਨਸੈਪਟ ਹੀ ਜ਼ਿੰਦਗੀ ਦੇ ਕਲੀਅਰ ਹੋ ਜਾਂਦੇ ਆ ਪੋਜ਼ਿਟਿਵਿਟੀ ਜੇ ਤੁਹਾਡੇ ਕੋਲ ਕੁਛ ਵੀ ਨਹੀਂ ਆ ਉੱਥੋਂ ਹੀ ਹੌਸਲਾ ਉਹ ਕੋਈ ਨੀ ਜੇ ਖੜਦਾ ਉੱਥੋਂ ਹੀ ਹੌਸਲਾ ਸਾਰਾ ਮਿਲਦਾ ਜੇ ਬਿਲਕੁਲ ਠੀਕ ਹੈ ਜੀ ਹਾਂਜੀ ਧੰਨਵਾਦ ਬਹੁਤ ਬਹੁਤ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਗੁਰੂ ਕਿਰਪਾ 7% ਚਾਹੁੰਦੇ ਹੋ ਜੇ 65 ਟੱਪ ਗਏ ਤਾਂ ਵੀ ਤੇ ਜਿਹੜੀਆਂ ਚੀਜ਼ਾਂ ਮੈਂ 5 ਗਣਾਈਆਂ ਉਹ ਵੀ ਸਭ ਤੋਂ ਉੱਤਮ ਕਿ ਅੰਤ ਕਿਸੇ ਦਾ ਨਹੀਂ ਹੈ ਬਹੁਤ ਸ਼ੁਕਰ ਹੈ ਸਬਰ ਦੇ ਵਿੱਚ ਜਿਹੜਾ ਜਿਹੜਾ ਰਹਿਣਾ ਹੈ ਉਹ ਸਭ ਤੋਂ ਵਧੀਆ ਬਸ
ਗੁਰਮਨਦੀਪ ਸਿੰਘ ਸਹੋਤਾ ਉਹਨਾਂ ਨੇ ਲਿਖਿਆ ਕਿ ਜ਼ਰੂਰਤਾਂ ਪੂਰੀਆਂ ਹੋ ਸਕਦੀਆਂ, ਲਾਲਚ ਨਹੀਂ ਪੂਰਾ ਹੁੰਦਾ। ਕੈਫੀ ਆਜ਼ਮੀ ਦੇ ਕਹਿਣ ਗੂੰ ਕਿ ਇਨਸਾਨ ਕੀ ਖਵਾਹਿਸ਼ੋਂ ਕੀ ਕੋਈ ਸੀਮਾ ਨਹੀਂ, ਦੋ ਗਜ਼ ਜ਼ਮੀਨ ਵੀ ਚਾਹੀਏ ਦੋ ਗਜ਼ ਕਫਨ ਕੇ ਬਾਅਦ, ਕੰਮ ਇੰਨਾ ਹੀ ਆ।